जैसे भी देख रहे तुसी मैं के पीछे तुहाडा स्वागत करदा पंजाब दीआं पंजाब दी सियासत दे विचाले एक कैप्टन शब्द दा रोला जिहड़ा उह वार वार गूंज रहा ते इह रोला जदों उदों गूंजदा जदों नवजोत सिंह सिद्धू सवाल चुकते आ हुण फिर सवाल चुकिया गया हैगा पंजाब दी सत्थां दे विच अक्सर चर्चा हुंदी आ कि पंजाब दा कैप्टन बदल ना दित्ता जावे पर सवाल इह हैगा कि पंजाब विचों जे कांग्रेस चंगा कर रही है फिर कैप्टन क्यों बदला जाएगा पर हुण जदों कैप्टन अमरिंदर सिंह खुद इह गल कह दिण कि मेरा अहुदा जिहड़ा मेरी कुर्सी आ उह खुद सिद्धू चाहुंदे हैगे फिर सवाल पुछणा लाजमी हो जांदा 23 तों बाद कैप्टन कौन कैप्टन बनाम सिद्धू अज बहस इसलिए कर रहे हैं लोग सभा चोणों के नतीजा तो पहला कैप्टन सिद्धू जंग मुड़ तेज़ हो गई है नवजोत कौर सिद्धू लोग सभा चोणों में टिकट ना मिलने से वार पलटवार की सियासत जारी है बेअदबी मुद्दे पर भी इंसाफ ना मिलने सिद्धू ने कैप्टन घेरिया है बादल कैप्टन का नाम लाए बिना सिद्धू ने दोस्तों मैच खेडने के इल्जाम लगा दिए कैप्टन ने सिद्धू अनुशासनहीन दसिया क्या हाईकमान करे कार्रवाई मैनू हटा के मुख्यमंत्री की कुर्सी चाहते ने नवजोत सिंह सिद्धू भी कैप्टन अमरिंदर सिंह ने कह दिया विरोधियों सने कैप्टन के कैबिनेट मंत्रियों ने भी खोलिया सिद्धू खिलाफ मोर्चा पहला बयान सुन लिए वो मैंने उन्हें कहा आप ही सेट हो आप ही अदालत हो देखिए दुनिया की सबसे बड़ी अदालत आत्मा की अदालत होती है और लोकतंत्र में लोकतंत्र की आत्मा आवाज खलक नगाड़ा है खुदा जनता की आवाज में परमात्मा की आवाज है मैंने उन्हें कहा सेट आप हो अदालत आप हो न्याय आप हो कर दो इस वोट को छोटा मत समझना ठोक दो उन लोगों को जो मिली भुगत के साथ कांग्रेस की पीठ में छुरा भोंकते हैं जिस तरह से वो देयर इज नो वर्ड ऑफ वॉर देखिए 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 इंसिडेंट की बात होती है इफ ही इज एंबिशियस तो ठीक है सर को एंबिशन होता है अगर उन्होंने कुछ वो चाहते हैं मेरे साथ कोई उनको मैं तो उसको बचपन से जानता हूं सो मुझे तो इसके साथ कोई आई हैव नो डिफरेंस ऑफ ओपिनियन विद हिम बट ही प्रॉबली वांट्स टू बिकम चीफ मिनिस्टर एंड रिप्लेस मी दैट्स हिज बिजनेस लेकिन जो टाइमिंग उसने किया वन डे बिफोर द इलेक्शन दैट वाज रॉन्ग उसका असर अगर कुछ पड़े तो पार्टी पे पड़ेगा नॉट ऑन मी पार्टी जो लड़ रहे हैं उनके उन पे पड़ेगा क्या इलेक्शन के बाद अनुशासनात्मक कार्रवाई हो सकती है सर उनके खिलाफ इट इज फॉर द सेंट्रल नाउ लीडरशिप टू टेक नोटिस ऑफ दिस जो अखबारों में मैंने देखा है कि उन्होंने नोटिस लिया है एंड दे विल प्रॉब्ली आफ्टर दिस इलेक्शन अभी तो एक दो दिन तो इसी में फंसे रहेंगे उसके बाद कुछ देखेंगे जरूर आई एम श्योर दे विल लुक सवाल क्यों पुछांगे बड़ा सवाल पूछा जाएगा इस डिबेट के 23 मई के नतीजों तो पहला क्यों पिया पंजाब के कैप्टन का कलेश इस सवाल से असं चर्चा करांगे बहस करांगे खास पैनल साडा मौजूद है उन्होंने तारफ करा रहे हैं मोहम्मद खालिद साहब ने प्रोफेसर ने पोलीटिकल एनलिस्ट के तौर पर साडा मौजूद रहेंगे खालिद साहब थोड़ा बहुत स्वागत है सदेव सिंह रोपड़ कांग्रेस से बुला रहे हैं रोपड़ साहब थोड़ा बहुत स्वागत है हरजीत सिंह भुल्लर भारतीय जनता पार्टी बुला रहे उन्होंने आना से अभी तक पहुंचे नहीं जो आ जाएंगे उन्होंने भी स्वागत करेंगे जरूर अमरजीत सिंह धारनी श्रोमणी अकाली दल बुला रहे हैं धारनी साहब थोड़ा बहुत स्वागत है जगतार सिंह संगेड़ा आम आदमी पार्टी के बुला रहे हैं संगेड़ा साहब थोड़ा बहुत स्वागत है सब तो पहला सवाल रोपड़ साहब थोड़ा भी बनता है रोपड़ साहब ये सिद्धू साहब किनू कह रहे हैं कि ठोक दो उन्होंने जिन्होंने कांग्रेस की पिट पर छुरा मारे है कौन आ लोग सिद्धू साहब नहीं पूछा जा सकता जी हम अभी ये बारे की कह सकते हैं कानून अलाउ करूगा जे किसी जिहड़े मामले की गल करते बरगाड़ी की उन्होंने गल छेड़ी सी जिहड़ी उन्होंने भाषण सी जो देखो सिट बनी भी है जो वो अपना काम करती है वह करूगी उहदे विच सीएम ने कुछ नहीं करना उहदे विच किसे होर ने कुछ नहीं करना ठीक है ना इस करके कोई इस किस्म दा कोई इह ते मेरा सीएम साहब ही कहंदे सी मैं ही करना सब कुछ मैं अंदर दे दूंगा मैं ओह कर दूंगा सीएम साहब ने हुण तुसीं कह रहे हो सीएम ने कुछ नहीं करना सीएम साहब ने कदे कुछ नहीं कहा इदां दा सीएम साहब ने ऑलवेज इह कहिया वी लॉ विल टेक इट्स ओन कोर्स और कानून अपना काम कर रहा है जे उहदे विच कुछ अरैसट होए ने एसएसपी होए है कोई डीआईजी आईजी लेवल दे बंदे होए है तां ओह कानून ने कीते है ठीक है ना कानून दे विच जे कोई कहे आके भी उन्होंने जमानत क्यों मिल गई ये तो देखो कोर्टा ने देखना ना कि जमानत मिली है सरकार कानून अगे हार रही है जां सिद्धू अगे हार रही है नहीं कोई कानून अगे भी नहीं हार दे ना उहदे अगे हार रहा कानून अपना तुहानूं दस्सिया भी कानून दे मुताबिक ना कोई हार है चाहे कोई ना हो किसी दी जित हुंदी है जो किसी दा कोई गुनाह हुंदा उहदी उहनूं फैसला सज़ा मिलदी है धारनी साहब तुहाडे तां बड़े मजे वाली गेम है ना सवाल तुहाडे ते उठदे सी हुण सवाल अंदर ही उठण लग पए आ साढ़े लिए कोई मजे की गेम नहीं हैगी उन्हां दी आपसी विद इन द पार्टी जे कोई गलबात हैगी आ साडा कीता लगा उहदे नाल तुहाडे बारे कह रहे दोस्ताना मैं खेडदे पे तुसीं नहीं नहीं बिल्कुल नहीं साडे बारे कह रहे है साडे नाल कादी दोस्ताना हैगा साडे खिलाफ तां उह कहिंदे सैट बिठा दो ये कर दो वो कर दो
ਜਿਹੜਾ ਕੁਛ ਮਰਜ਼ੀ ਉਹਨਾਂ ਨੇ ਜੀ ਸਦਕੇ ਕਰਨਾ ਕਰੇ, ਜੇ ਲਾਅ ਦੇ ਮੁਤਾਬਕ ਸਾਡੇ ਖਿਲਾਫ਼ ਕੋਈ ਕਾਰਵਾਈ ਬਣਦੀ ਹੈਗੀ ਆ ਬਿਲਕੁਲ ਕਰਨੀ ਚਾਹੀਦੀ ਆ। ਲਾਅ ਨੂੰ ਬਿਲਕੁਲ ਕਦੇ ਕਿਸੇ ਨੂੰ ਜਿਹੜਾ ਹੈਗਾ, ਜੇ ਕਾਨੂੰਨ ਵੀ ਜਿਹੜਾ ਹੈਗਾ ਉਹ ਕਿਸੇ ਇਨਸਾਨਾਂ ਦੇ ਥੱਲੇ ਦੱਬ ਕੇ ਰਹਿ ਜੂਗਾ ਤਾਂ ਕਾਨੂੰਨ ਦੀ ਤਾਂ ਫਿਰ ਤਾਂ ਕੰਸਟੀਟਿਊਸ਼ਨਲ ਮਤਲਬ ਡੈਥ ਵਾਲੀ ਗੱਲ ਹੈਗੀ ਹੈ। ਜਗਤਾਰ ਸਿੰਘ ਸੰਘੇੜਾ, ਆਮ ਆਦਮੀ ਪਾਰਟੀ ਕੀ ਸੋਚਦੀ ਹੈ? ਕਿਉਂਕਿ ਤੁਸੀਂ ਵੀ ਇਲਜ਼ਾਮ ਲਾਉਂਦੇ ਹੋ ਕਿ ਇਕੱਠੇ ਮੈਚ ਖੇਡਦੇ ਪਏ ਆ, ਤੁਹਾਡੇ ਲੀਡਰ ਇਲਜ਼ਾਮ ਲਾ ਰਹੇ ਆ ਕਿ ਦੋਨੋਂ ਆਪਣੀਆਂ ਆਪਣੀਆਂ ਪਤਨੀਆਂ ਨੂੰ ਜਿਤਾਉਣਾ ਚਾਹੁੰਦੇ ਆ। ਨਹੀਂ, ਅਸੀਂ ਕੋਈ ਇਲਜ਼ਾਮ ਨਹੀਂ ਲਾਉਂਦੇ, ਅਸੀਂ ਸੱਚਾਈ ਬਿਆਨ ਕੀਤੀ ਹੈ ਜਿਹੜੀ ਵੀ ਹੈਗੀ ਆ। ਇਹ ਇਕੱਲਾ ਹੋਣੀ ਥੋੜ੍ਹੋ ਇਹ ਪੈਕ ਆਪਣਾ ਪੈਕੇਜ ਜਿਹੜਾ ਜਿਹੜੀ ਅੰਡਰਸਟੈਂਡਿੰਗ ਆ ਕੌਮਨ ਮਿਨੀਮਮ ਪ੍ਰੋਗਰਾਮ 'ਤੇ 2017 ਦੇ ਵਿੱਚ ਇਲੈਕਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੋਇਆ, ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਕੈਪਟਨ ਅਮਰਿੰਦਰ ਸਿੰਘ ਹੁਣੀ ਲੰਬੀ ਕਿਉਂ ਗਏ ਸੀਗੇ, ਮਿਸਟਰ ਬਿੱਟੂ ਜਿਹੜੇ ਆ ਉਹ ਜਲਾਲਾਬਾਦ ਕਿਉਂ ਗਏ ਸੀਗੇ। ਦੇਖੋ ਇਹ ਸਾਰੀਆਂ ਗੱਲਾਂ ਜਿਹੜੀਆਂ ਆ ਮਗਰਲੇ ਦਿਨਾਂ ਦੇ ਵਿੱਚ। ਹਾਂਜੀ, ਸਿੱਧੂ ਸਾਹਿਬ ਠੀਕ ਕਰ ਰਹੇ ਆ? ਸਿੱਧੂ ਸਾਹਿਬ, ਦੇਖੋ ਮੈਂ ਸਿੱਧੂ ਸਾਹਿਬ ਨੂੰ ਇੰਡੋਰਸ ਨਹੀਂ ਕਰਦਾ, ਬਟ ਮੈਂ ਇੰਨਾ ਜ਼ਰੂਰ ਕਹੂੰਗਾ ਵੀ ਨਵਜੋਤ ਸਿੰਘ ਸਿੱਧੂ ਇੱਕ ਓਨੈਸਟ ਕੈਬਨਿਟ ਮਿਨਿਸਟਰ ਨੇ, ਉਹ ਮੈਰਿਟ 'ਤੇ ਕਾਰਵਾਈ ਕਰਨਾ ਚਾਹੁੰਦੇ ਆ। ਅਤੇ ਕੈਪਟਨ ਅਮਰਿੰਦਰ ਸਿੰਘ ਜਾਂ ਮੁੱਖ ਮੰਤਰੀ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੇ ਆਪਣੀਆਂ ਥੋੜ੍ਹੀਆਂ ਬਹੁਤ ਜਿਹੜੀਆਂ ਉਹਨਾਂ ਦੀਆਂ ਲਾਇਬਿਲਟੀਜ਼ ਹੈਗੀਆਂ, ਕਿਉਂਕਿ ਉਹ ਜਿਹੜਾ ਹੈਗਾ ਨਾ ਕੌਮਨ ਮਿਨੀਮਮ ਪ੍ਰੋਗਰਾਮ, ਉਹਦੇ ਵਿੱਚ ਸਿੱਧੂ ਉਹਦੇ ਵਿੱਚ ਪਾਰਟੀ ਨਹੀਂ ਹੈ। ਸਿੱਧੂ ਸਾਹਿਬ ਬਾਅਦ 'ਚ ਆਏ ਆ ਕਾਂਗਰਸ ਦੇ ਵਿੱਚ, ਜਾਂ ਭਾਵੇਂ ਬਾਅਦ 'ਚ ਵੀ ਆਏ ਆ, ਬਟ ਉਹ ਉਹਦੇ ਵਿੱਚ ਨਹੀਂ ਹੈ। ਉਹ ਰੈਸ਼ਨਲੀ ਮੈਰਿਟ ਦੇ ਉੱਪਰ ਕਾਰਵਾਈ ਕਰਨਾ ਚਾਹੁੰਦੇ ਆ, ਪਰ ਕੈਪਟਨ ਸਾਹਿਬ ਜਿਹੜੇ ਆ ਜ਼ਿਆਦਾ ਮਤਲਬ ਸੀਜ਼ਨਡ ਨੇ ਜਾਂ ਕਿੱਦਾਂ, ਇਹ ਉਹਦੇ ਵਿੱਚ ਸਿਆਸਤ ਕਰਨ ਲੱਗ ਗਿਆ ਇੰਡੀਆ 'ਤੇ ਆ ਗਏ। ਪਹਿਲਾਂ ਕਾਰਵਾਈ ਚੱਲੀ ਆ, ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ ਹੈ। ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਜਿਹੜੀ ਆ, ਸਿੱਧੂ ਸਾਹਿਬ ਤਾਂ ਇਹ ਕਹਿ ਰਹੇ ਆ ਵੀ ਪ੍ਰਾਈਮਾ ਫੇਸ਼ਾਈ ਐਵੀਡੈਂਸ ਤਾਂ FIR ਹੋਣੀ ਚਾਹੀਦੀ ਆ। ਧਾਰਨੀ ਸਾਹਿਬ ਵਕੀਲ ਨੇ, ਆਈ ਵੁੱਡ ਸੇ ਸਫੀਸ਼ੈਂਟ ਐਵੀਡੈਂਸ 'ਤੇ ਵੀ FIR ਹੋਣੀ ਚਾਹੀਦੀ ਆ। ਜੇ ਪ੍ਰਾਈਮਾ ਫੇਸ਼ਾਈ ਨਹੀਂ ਵੀ ਲੱਗਦਾ, ਜੇ ਸਫੀਸ਼ੈਂਟ ਐਵੀਡੈਂਸ ਤਾਂ ਕ੍ਰੀਏਟ ਕੀਤਾ ਆ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ। ਅਤੇ ਬਾਕੀ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਭਾਜਪਾ ਗੱਠਜੋੜ ਦੀ ਸਰਕਾਰ ਵੇਲੇ 2.5 ਸਾਲ ਤਾਂ ਕੋਈ ਕਾਰਵਾਈ ਨਹੀਂ ਹੋਈ ਨਾ। ਦੋ ਬੱਚਿਆਂ ਨੂੰ ਸ਼ਹੀਦ ਕਰਨ 'ਤੇ ਦਰਜਨਾਂ ਫੱਟੜ ਕੀਤੇ ਗਏ ਅਤੇ ਕੋਈ ਠੋਸ ਕਾਰਵਾਈ ਨਹੀਂ ਹੋਈ। ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਜਸਟਿਸ ਜੋਰਾ ਸਿੰਘ ਦੀ ਰਿਪੋਰਟ ਨੂੰ ਖੋਲ੍ਹਿਆ ਤੱਕ ਨਹੀਂ ਗਿਆ ਹੈਗਾ। ਇਹ ਤਾਂ ਵਿਲਫੁਲੀ ਮਤਲਬ ਉਸ ਗੱਲ ਨੂੰ ਟਾਲਿਆ ਗਿਆ ਲਗਾਤਾਰ। ਸੋ ਇਹ ਤੋਂ ਅੱਗੇ SIT ਦੇਖੇਗੀ ਜਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਜਿਹੜੀ ਰਿਪੋਰਟ ਆਈ ਆ ਉਹ ਸਾਰਿਆਂ ਦੇ ਸਾਹਮਣੇ ਆ, ਕਿੱਦਾਂ ਰਿਪੋਰਟ ਨੂੰ ਪਾੜਿਆ ਗਿਆ, ਵਿਧਾਨ ਸਭਾ ਦਾ ਬਾਈਕਾਟ ਕੀਤਾ ਗਿਆ, ਕੀ ਨਹੀਂ ਕੀਤਾ ਸ਼੍ਰੋਮਣੀ ਅਕਾਲੀ ਦਲ। ਠੀਕ ਆ, ਮੈਂ ਆ ਰਿਹਾ ਸੰਗੜਾ ਸਾਹਿਬ ਵਾਪਸ ਆਉਂਗਾ। ਮੁਹੰਮਦ ਖਾਲਿਦ ਸਾਹਿਬ ਜੀ, ਬ੍ਰਹਮਿੰਦਰਾ ਜੀ ਕਹਿੰਦੇ ਆ ਸਿੱਧੂ ਸਾਹਿਬ ਨੂੰ 2 ਸਾਲ ਹੋਏ ਅਜੇ ਕਾਂਗਰਸ 'ਚ ਆਇਆਂ ਨੂੰ, ਅਤੇ ਉਹ ਸਾਡੇ 'ਤੇ ਸਭ ਕੁਝ ਥੋਕਦੇ ਪਏ ਆ, ਆਪਦੀਆਂ ਟਰਮਸ ਐਂਡ ਕੰਡੀਸ਼ਨ ਜਿਹੜੀਆਂ ਉਹ ਸਾਡੇ 'ਤੇ ਥੋਪਦੇ ਪਏ ਆ ਕਿ ਬ੍ਰਹਮਿੰਦਰਾ ਸਾਹਿਬ ਇਹ ਕਹਿ ਰਿਹਾ ਕਿ ਹੁਣ ਸਿੱਧੂ ਸਾਹਿਬ ਦਾ ਮਸਲਾ ਜਾ ਕਿੱਥੋਂ ਸ਼ੁਰੂ ਹੁੰਦਾ? ਹੁਣ ਤੋਂ ਨਵਜੋਤ ਕੌਰ ਸਿੱਧੂ ਦੀ ਟਿਕਟ ਕੱਟਣ ਤੋਂ ਬਾਅਦ ਤੋਂ ਸ਼ੁਰੂ ਹੁੰਦਾ ਜਾਂ ਉਸ ਤੋਂ ਪਹਿਲਾਂ ਵਾਲਾ ਕਲੇਸ਼ ਆ ਜਿਹੜਾ ਹੁਣ ਜਗਜਾਰ ਹੋ ਗਿਆ? ਦੇਖੋ ਇੱਦਾਂ, ਨਵਜੋਤ ਸਿੰਘ ਸਿੱਧੂ ਦਾ ਕੰਮ ਕਰਨ ਦਾ ਤਰੀਕਾ ਬਿਲਕੁਲ ਹੀ ਡਿਫਰੈਂਟ ਹੈ। ਕਾਂਗਰਸ ਦੇ ਵਿੱਚ ਜਿਸ ਤਰ੍ਹਾਂ ਦਾ ਕਾਂਗਰਸ ਦਾ ਕਲਚਰ ਹੈ, ਉਹਦੇ ਵਿੱਚ ਇੱਕ ਹੈਰਾਰਕੀ ਹੈ, ਉਸ ਹੈਰਾਰਕੀ ਦੇ ਮੁਤਾਬਕ ਚੱਲਣਾ ਪੈਂਦਾ। ਜਿੰਨੀਆਂ ਵੀ ਟ੍ਰੈਡੀਸ਼ਨਲ ਪੋਲੀਟੀਕਲ ਪਾਰਟੀਜ਼ ਹੈ ਉਹਨਾਂ ਵਿੱਚ ਇੱਕ ਹੈਰਾਰਕੀ ਹੁੰਦੀ ਹੈ, ਸੀਨੀਅਰ ਲੀਡਰ ਹੁੰਦੇ ਆ, ਜੂਨੀਅਰ ਲੀਡਰਸ ਹੁੰਦੇ ਆ, ਅਤੇ ਇੱਕ ਦੂਸਰੇ ਦਾ ਖਿਆਲ ਰੱਖਣਾ ਪੈਂਦਾ। ਸਿੱਧੂ ਸਾਹਿਬ ਇੱਕ ਜਿਸ ਵੇਲੇ ਕਾਂਗਰਸ ਦੇ ਵਿੱਚ ਆਏ ਹੈ ਉਹਨਾਂ ਨੇ ਵੀ ਨੈਚੁਰਲੀ ਕੈਲਕੂਲੇਸ਼ਨ ਦੇ ਨਾਲ ਆਏ। ਕੈਲਕੂਲੇਸ਼ਨ ਇਹ ਹੈਗੀ ਹੈ ਕਿ ਜਿਸ ਵੇਲੇ ਉਹ BJP ਦੇ ਵਿੱਚ ਸੀਗੇ ਉਹਨਾਂ ਦਾ 36 ਦਾ ਅੰਕੜਾ ਜਿਹੜਾ ਹੈਗਾ ਸੁਖਬੀਰ ਬਾਦਲ ਔਰ ਬਾਦਲ ਪਰਿਵਾਰ ਔਰ ਸਾਰਾ ਕੁਛ ਰਿਹਾ, ਔਰ ਉਹਨੂੰ ਛੱਡਣ ਦਾ ਵੀ ਇੱਕ ਬਹੁਤ ਵੱਡਾ ਵਜ੍ਹਾ ਇਹੀ ਹੈ, ਅੰਮ੍ਰਿਤਸਰ ਦੇ ਡਿਵੈਲਪਮੈਂਟ ਦਾ ਜੋ ਕਹਿੰਦੇ ਸੀਗੇ ਫੰਡ ਨਹੀਂ ਰਿਲੀਜ਼ ਹੁੰਦੇ ਵਗੈਰਾ, ਕਾਂਗਰਸ ਦੇ ਵਿੱਚ ਆ ਗਏ। ਕਾਂਗਰਸ ਦੇ ਵਿੱਚ ਹੀ ਨੋਜ਼ ਕਿ ਲੀਡਰਸ਼ਿਪ ਦਾ ਇੱਕ ਸਪੇਸ ਹੈਗਾ ਉਹਨਾਂ ਵਾਸਤੇ, ਹੀ ਨੋਜ਼ ਇਟ ਵੈਰੀ ਵੈਲ। ਉਹ ਜਿਹੜਾ ਸਪੇਸ ਹੈ ਉਹਨੂੰ ਕੈਪਚਰ ਕਰਨ ਦੀ ਜਲਦੀ ਅਗਰ ਹੈ ਤਾਂ ਸਿੱਧੂ ਸਾਹਿਬ ਕਿਤੇ ਨਾ ਕਿਤੇ ਟਿੱਪੀ ਖਾ ਕੇ ਗਿਰਨਗੇ। ਕਿਉਂਕਿ ਪਤਾ ਕਿ ਵਜ੍ਹਾ ਕੀ ਹੈ, ਜਿੱਥੇ ਤੱਕ ਕੈਪਟਨ ਅਮਰਿੰਦਰ ਸਿੰਘ ਦਾ ਸਵਾਲ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਵੀ ਕਾਂਗਰਸ ਦਾ ਲੀਡਰ ਨੈਸ਼ਨਲ ਲੈਵਲ 'ਤੇ ਵੀ ਇਗਨੋਰ ਨਹੀਂ ਕਰ ਸਕਦਾ, ਜਾਂ ਇਹ ਕਹੋ ਕਿ ਉਹਨਾਂ ਦੀ ਗੱਦੀ ਲੈ ਕੇ ਕਿਸੇ ਹੋਰ ਨੂੰ ਦੇਣਾ, ਇਹ ਸੋਚ ਵੀ ਨਹੀਂ ਸਕਦੇ। ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਵਜ੍ਹਾ ਕਰਕੇ ਇੱਥੇ ਜਿਹੜੀ ਇਲੈਕਸ਼ਨ ਜਿੱਤੀ ਹੈ ਔਰ ਜਿਸ ਤਰੀਕੇ ਦੇ ਨਾਲ ਚੈਲੇਂਜ ਕੀਤਾ ਲੀਡਰਸ਼ਿਪ ਨੂੰ, ਕੈਪਟਨ ਅਮਰਿੰਦਰ ਸਿੰਘ ਕਰ ਸਕੇ। ਔਰ ਖਾਸ ਤੌਰ ਪਰ 2014 ਦੇ ਇਲੈਕਸ਼ਨ ਦੇ ਵਿੱਚ ਅਰੁਣ ਜੇਤਲੀ ਨੂੰ ਹਰਾਉਣਾ, ਜਿਸ ਵੇਲੇ ਕੋਈ ਇਲੈਕਸ਼ਨ ਲੜਨ ਵਾਸਤੇ ਤਿਆਰ ਨਹੀਂ ਸੀਗਾ, ਔਰ ਹੁਣ ਵੀ ਜਿਹੜਾ ਹੈਗਾ ਕਾਂਗਰਸ ਇੱਕ ਕੰਫਰਟੇਬਲ ਪੋਜੀਸ਼ਨ ਦੇ ਵਿੱਚ ਲੱਗਦੀ ਹੈ ਇਸ ਇਲੈਕਸ਼ਨ ਦੇ ਵਿੱਚ ਵੀ, ਉਹਦੇ ਵਿੱਚ ਕੈਪਟਨ ਸਾਹਿਬ ਦਾ ਇੱਕ ਇੰਪੋਰਟੈਂਟ ਰੋਲ ਹੈ। ਹਾਂ, ਇੰਨਾ ਜ਼ਰੂਰ ਹੈ, ਕੈਪਟਨ ਸਾਹਿਬ ਨੇ ਇਹ ਕਹਿ ਕੇ ਵਾਰਨ ਜ਼ਰੂਰ ਕਰਤਾ ਸੈਂਟਰ ਗੌਰਮੈਂਟ ਸੈਂਟਰ ਲੀਡਰਸ਼ਿਪ ਨੂੰ ਕਿ ਵੀ ਕਿਤੇ ਨਾ ਕਿਤੇ ਟ੍ਰਬਲ ਹੋ ਰਹੀ ਹੈ, ਇਸ ਟ੍ਰਬਲ ਨੂੰ ਜਿੰਨੀ ਜਲਦੀ
ਤੁਸੀਂ ਕਾਬੂ ਪਾ ਲਓਗੇ, ਚੰਗੀ ਗੱਲ ਹੈ। ਔਰ ਜਿੱਥੇ ਤੱਕ ਸਵਾਲ ਹੈਗਾ ਜਿਹੜਾ ਇਹ ਹੈਗਾ ਮੁਕੱਦਮਾ ਦਾ, ਸਿੱਟ ਵਗੈਰਾ ਦਾ, ਜਿਹੜਾ ਸਿੱਧੂ ਹੈ ਹੀ ਵਾਂਟਸ ਕਿ ਕੁਇਕਲੀ, ਜਿਵੇਂ ਉਹਨਾਂ ਨੇ ਕਿਹਾ ਕਿ ਠੋਕ ਦਿਓ, ਸਿੱਟ ਵੀ ਤੁਸੀਂ, ਕਾਨੂੰਨ ਵੀ ਤੁਸੀਂ, ਅਦਾਲਤ ਵੀ ਸੀ, ਉਹ ਨਹੀਂ ਹੋ ਸਕਦਾ, ਉਹ ਪੋਸੀਬਲ ਨਹੀਂ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਜਦ ਪਹਿਲਾਂ ਚੀਫ ਮਿਨਿਸਟਰ ਬਣੇ ਸੀਗੇ, ਉਹਨਾਂ ਨੇ ਆਉਂਦੇ ਸਾਰ ਉਹ ਕਰਪਸ਼ਨ ਦੇ ਕੇਸ ਦੇ ਵਿੱਚ ਹੋਰ ਸੀਗੇ ਬਾਦਲ ਸਾਹਿਬ ਅਤੇ ਹੋਰ, ਉਹਦਾ ਇੱਕ ਕਾਊਂਟਰ ਰਿਐਕਸ਼ਨ ਹੋਇਆ। ਉਹ ਕਾਊਂਟਰ ਰਿਐਕਸ਼ਨ ਤੋਂ ਬਚਣ ਦੀ ਬਚਨ ਕਰਕੇ ਉਹ ਕਹਿੰਦੇ ਵੀ ਇੱਕ ਲੀਗਲ ਢੰਗ ਦੇ ਨਾਲ ਜਿਸ ਤਰੀਕੇ ਦੇ ਨਾਲ ਸਮੂਥਲੀ ਕਾਰਵਾਈ ਹੋਵੇ, ਇਹ ਦੈਟ ਡਜ਼ ਨਾਟ ਮੀਨ ਕਿ ਕਾਰਵਾਈ ਨਹੀਂ ਹੋਊਗੀ। ਉਹਨਾਂ ਦੇ ਦਿਮਾਗ ਦੇ ਵਿੱਚ ਹੈ, ਲੇਕਿਨ ਉਹ ਕਿਸ ਤਰ੍ਹਾਂ ਹੋਏਗੀ ਉਹਨਾਂ ਦਾ ਆਪਣਾ ਆਪਣਾ ਤਰੀਕਾ। ਸਿੱਧੂ ਦਾ ਆਪਣਾ ਤਰੀਕਾ, ਸਿੱਧੂ ਕਹਿੰਦਾ ਵੀ ਬਸ ਜਲਦੀ ਤੋਂ ਜਲਦੀ ਕੰਮ ਖਤਮ ਕਰੋ, ਉਹ ਚੀਜ਼ ਪੋਸੀਬਲ ਨਹੀਂ ਹੈ। ਇਸੇ ਕਰਕੇ ਡਿਫਰੈਂਸਿਸ ਆਫ ਓਪੀਨੀਅਨ ਹੈ। ਸਿੱਧੂ T20 ਖੇਡਦੇ ਪਏ ਕੈਪਟਨ ਸਾਹਿਬ ਟੈਸਟ ਮੈਚ, ਹਾਂ ਬਸ ਇਹੀ ਸਮਝ ਲਓ। ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ। 23 ਤੋਂ ਬਾਅਦ ਕੈਪਟਨ ਕੌਣ, ਅਸੀਂ ਇਹ ਸਵਾਲ ਪੁੱਛ ਰਹੇ ਹਾਂ। ਇਹ ਸਵਾਲ ਰਾਹੁਲ ਗਾਂਧੀ ਦੇ ਵੀ ਟੁੱਕਦਾ ਹੈਗਾ, ਕਿਉਂਕਿ ਰਾਹੁਲ ਗਾਂਧੀ ਦੇ ਵੀ ਕੈਪਟਨਸ਼ਿਪ ਦਾ ਜਿਹੜਾ ਫਿਊਚਰ ਹੁੰਦਾ ਹੈ ਹੋਣਾ 23 ਤੋਂ ਬਾਅਦ ਨੂੰ, ਉਸ ਨੂੰ ਸਿੱਧੂ ਦਾ ਵੀ ਹੋਣਾ, ਕੈਪਟਨ ਅਮਰਿੰਦਰ ਸਿੰਘ ਦਾ ਵੀ ਕਹਿੰਦੇ ਹੋਣਾ ਹੈਗਾ, ਪਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਵਿੱਚ ਜੇ ਚੰਗਾ ਕਰ ਰਹੇ ਹੈਗੇ ਆ ਸਿਆਸੀ ਤੌਰ 'ਤੇ, ਅਤੇ ਉਸ ਪੂਰੇ ਮਾਮਲੇ ਦੇ ਵਿੱਚ ਕੀ 23 ਤੋਂ ਬਾਅਦ ਕੈਪਟਨ ਕੌਣ ਵਾਲਾ ਸਵਾਲ ਪੁੱਛਿਆ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ। ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛਾਂਗੇ। ਸਵਾਲ ਇੱਕੋ ਪੁੱਛ ਰਹੇ, ਬੜਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, 23 ਮਈ ਦੇ ਨਤੀਜਿਆਂ ਤੋਂ ਪਹਿਲਾਂ ਕਿਉਂ ਪਿਆ ਪੰਜਾਬ 'ਤੇ ਕੈਪਟਨ ਦਾ ਕਲੇਸ਼? ਸਤੇਸ਼ ਸਿੰਘ ਰੋਪੜ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਦਾ, ਜ਼ਾਹਰ ਜੀ ਗੱਲ ਹੈ ਤੁਸੀਂ ਵੀ ਉਹ ਗੱਲ ਕਹੋਗੇ, ਕੈਪਟਨ ਅਮਰਿੰਦਰ ਸਿੰਘ ਨੂੰ ਇਉਂ ਲੱਗਦਾ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਚਾਹੁੰਦੇ ਆ, ਸਿੱਧੂ ਸਾਹਿਬ? ਨਹੀਂ ਦੇਖੋ, ਜਿੰਨੀ ਤੇਜ਼ੀ ਉਹ ਦਿਖਾ ਰਹੇ ਆ, ਮੇਰੇ ਖਿਆਲ ਖਾਲਸ ਸਾਹਿਬ ਦੀ ਗੱਲ ਬਿਲਕੁਲ ਠੀਕ ਹੈ, ਜਿਹੜੀ ਖਾਲਸ ਸਾਹਿਬ ਨੇ ਗੱਲਾਂ ਪੁਆਇੰਟ ਰੇਜ਼ ਕੀਤੇ ਨੇ, ਬਿਲਕੁਲ ਠੀਕ ਹੈ, ਉਹ ਤੇਜ਼ੀ ਦਿਖਾ ਰਹੇ ਨੇ। ਦੇਖੋ, ਕਿਸੇ ਨੂੰ ਵੀ ਤੁਸੀਂ ਕਾਨੂੰਨ ਦੇ ਵਿੱਚ ਦਾਇਰੇ 'ਚ ਲਿਆ ਕੇ ਕਿਸੇ ਦੇ ਐਕਸ਼ਨ ਲੈ ਸਕਦੇ ਹੋ, ਐਵੇਂ ਆਪਾਂ ਕਈ ਜਾਂ ਉਹਨੂੰ ਠੋਕ ਦੋ, ਠੀਕ ਹੈ, ਮੈਂ ਕੁਰਸੀ ਦਾ ਸਵਾਲ ਕੀਤਾ ਸੀਗਾ। ਰੋਪੜ ਸਾਹਿਬ ਦੀ ਘੁੰਮ ਕਿਉਂ ਜਾਂਦੇ ਹੋ, ਘੁੰਮ ਕਿਉਂ ਜਾਂਦੇ ਹੋ ਤੁਸੀਂ? ਮੈਂ ਸਿੰਪਲ ਸਵਾਲ ਕੀਤਾ, ਜੋ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਪੂਰੀ ਕਾਂਗਰਸ ਉਹ ਕਹਿ ਰਹੀ ਹੈ, ਮੁੱਖ ਮੰਤਰੀ ਕੁਰਸੀ ਚਾਹੁੰਦੇ ਆ, ਬਿਲਕੁਲ ਬਿਲਕੁਲ, ਜਦੋਂ ਅਸੀਂ ਤੁਹਾਨੂੰ ਸਵਾਲ ਕਰਦੇ ਤੁਸੀਂ ਕਹਿੰਦੇ ਸਭ ਕੁਝ ਠੀਕ ਹੈਗਾ। ਦੇਖੋ, ਜਿਸ ਟਾਈਮ ਮਤਲਬ ਜਾਂ ਤੁਸੀਂ ਉਦੋਂ ਗਲਤ ਸੀ ਜਾਂ ਅੱਜ ਗਲਤ ਹੋ, ਮੈਂ ਕਹਿੰਦਾ ਨਾ ਅਸੀਂ ਉਦੋਂ ਗਲਤ ਸੀਗੇ ਨਾ ਅਸੀਂ ਹੁਣ ਗਲਤ ਹਾਂ। ਦੇਖੋ, ਹਰ ਇੱਕ ਗੱਲ ਦੀ ਇੱਕ ਗ੍ਰੇ ਏਰੀਆ ਹੁੰਦਾ ਹੈ, ਜਦੋਂ ਤੱਕ ਬੰਦਾ ਉਸ ਨਹੀਂ ਜਾਂਦਾ ਅਸੀਂ ਉਹਨੂੰ ਨਹੀਂ ਕਹੋ ਕਰਦੇ। ਫਿਰ ਅਗਲਿਆਂ ਸੂਟ ਕੀਤਾ ਸਿੱਧੂ ਸਾਹਿਬ ਨੂੰ, ਸੂਟ ਕੀਤਾ ਉਹਨਾਂ ਨੇ ਕਹਿਤਾ, ਸਿੱਧੂ ਸਾਹਿਬ ਨੂੰ ਸੂਟ ਕੀਤਾ ਤਾਂ ਫਿਰ ਸਾਨੂੰ ਜੋ ਹੁਣ ਠੀਕ ਲੱਗ, ਜੋ ਗੱਲ ਸਹੀ ਅਸੀਂ ਕਹਿ ਰਹੇ ਹਾਂ। ਬਾਕੀ ਜਿੱਥੋਂ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਹਿਬ ਗੱਲ ਉਠਾਉਂਦੇ ਆ ਨਾ ਵੀ ਕੈਪਟਨ ਸਾਹਿਬ ਨਾਲ ਪਹਿਲਾਂ ਹੀ ਮਿਲੇ ਹੋਏ ਸੀ, ਲੰਬੀ ਤਾਂ ਗਏ ਸੀ, ਲੰਬੀ ਹਾਰਨ ਗਏ ਸੀ, ਉਹ ਇਹਨਾਂ ਦੇ ਬੰਦੇ ਨੂੰ 6000 ਵੋਟ ਪੈਂਦੀ ਹੈ, ਕਹਿੰਦੇ ਦੀਆਂ ਵੋਟਾਂ ਖਰਾਬ ਕਰਤੀਆਂ, ਜਿਹਨੂੰ 6000 ਵੋਟ ਪਈ ਉਹਦੀਆਂ ਵੋਟਾਂ ਅਸੀਂ ਕੀ ਖਰਾਬ ਕਰ ਦਾਂਗੇ। ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਨਿਰਾਧਾਰ ਨੇ, ਗਿਆ ਉਹ ਸਾਡੀ ਪਾਰਟੀ ਦੀ ਸਟ੍ਰੈਟਜੀ ਸੀ, ਉਹ ਹੁਣ ਅਸੀਂ ਤੁਹਾਨੂੰ ਪੁੱਛ ਕੇ ਕਰਾਂਗੇ, ਤੁਹਾਨੂੰ ਪੁੱਛ ਕੇ ਸਟ੍ਰੈਟਜੀ ਬਣਾਵਾਂਗੇ। ਹੁਣ ਤੁਸੀਂ ਦਿੱਲੀ ਦਾ ਬੰਦਾ ਲਿਆ ਕੇ ਕਿਉਂ ਖੜਾ ਕੀਤਾ ਸੀ ਉੱਥੇ ਜੇ ਅਸੀਂ ਤੁਹਾਨੂੰ ਪੁੱਛ ਕੇ? ਤਾਂ ਤੁਸੀਂ ਦਿੱਲੀ ਤੋਂ ਬੰਦਾ ਲਿਆਂਦਾ ਉਹ ਲਿਆ ਕੇ ਇੱਥੇ ਖੜਾ ਕਰਤਾ, ਉਹ ਵੀ ਜਿਹੜਾ ਜੁੱਤੀਆਂ ਮਾਰਦਾ, ਤੁਸੀਂ ਇਹੀ ਸੀਗਾ ਪ੍ਰੋਜੈਕਟ ਕਰਨਾ ਚਾਹੁੰਦੇ ਵੀ ਇਹ ਕਲਚਰ ਠੀਕ ਹੈ? ਰੋਪੜ ਸਾਹਿਬ, ਜੁੱਤੀ ਗੱਲ ਤੁਹਾਡੀ ਸੀ, ਮੈਂ ਕਹਿੰਦਾ ਬਿਲਕੁਲ ਜੁੱਤੀ ਗੱਲ ਤੁਹਾਡੀ, ਇਹ ਕੋਈ ਕਲਚਰ ਆ, ਇਹ ਕੋਈ ਕਲਚਰ ਆ, ਇਹ ਕਲਚਰ ਆ ਪੇ ਸਿੱਖਾਂ ਦੇ ਗਾਲਾਂ 'ਚ ਠਹਿਰ ਪਾ ਗਿਆ, ਮੈਂ ਕਹਿੰਦਾ ਉਹ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜਿਹਨੇ ਕੀਤਾ ਗਲਤ ਕੀਤਾ, ਪਰ ਇਹਦਾ ਮਤਲਬ ਤੁਸੀਂ ਜੁੱਤੀ ਉਹਨੂੰ ਜਸਟੀਫਾਈ ਕਰਦੇ ਹੋ? ਨਹੀਂ ਨਹੀਂ, ਤਾਂ ਫਿਰ ਜਿਹੜੇ ਤੁਸੀਂ ਥੱਪੜ ਮਾਰਦੇ ਹੋ ਉਹਨੂੰ ਅਨਜਸਟੀਫਾਈ ਕਿਉਂ ਕਰਦੇ ਹੋ? ਤੁਸੀਂ ਗਲਾਂ 'ਚ ਠਹਿਰ ਪਾ ਕੇ ਆਡੇ ਕੋਲ ਥੋੜੇ ਥੱਪੜ ਮਾਰੇ ਉਹਨੂੰ ਕਿਉਂ ਅਨਜਸਟੀਫਾਈ ਕਰ ਰੋਪੜ ਸਾਹਿਬ, ਜੋ ਥੋੜੇ ਰੋਪੜ ਸਾਹਿਬ ਥੋੜੇ ਮਾਰਨ ਪੈਟਰੋਲ ਜਾ ਕੇ ਉਹ ਠੀਕ ਹੈ, ਕੋਈ ਸਾਹਿਬ ਪਰ ਪਾਸੇ ਚੱਕ ਕੇ ਨਹੀਂ ਸੰਗੜਾ ਸਾਹਿਬ, ਰੋਪੜ ਸਾਹਿਬ, ਰੋਪੜ ਸਾਹਿਬ, ਰੋਪੜ ਸਾਹਿਬ, ਤੁਸੀਂ ਸ਼ੁਰੂ ਕੀਤਾ ਗੱਲ ਤਾਂ ਉਹਨੇ ਰੋਪੜ ਸਾਹਿਬ ਦੇ ਰਿਐਕਟ ਹੋਏ, ਦੇਖੋ ਲੋਕ ਗੋਲੀ ਮਾਰਦੇ ਨੇ ਫਿਰ ਚੁੱਤੀ ਮਾਰੀ ਹੈ, ਤੁਹਾਡੇ ਛਿੱਤਰ ਪੈ ਰਹੇ ਨੇ ਹੁਣ ਹਰ ਪ੍ਰੋਗਰਾਮ 'ਚ, ਕਹੀ ਰੋਪੜ ਸਾਹਿਬ, ਰੋਪੜ ਸਾਹਿਬ, ਜੁੱਤੀ ਜਸਟੀਫਾਈ ਨਹੀਂ ਕਰ ਰਹੇ ਹੋ, ਗੁੱਸਾ ਜਸਟੀਫਾਈ ਕਰ ਰਹੇ ਹੋ, ਉਹ ਗੁੱਸਾ ਜਸਟੀਫਾਈ ਕਰ ਰਿਹਾ, ਤੁਸੀਂ ਉਸ ਗੁੱਸੇ ਨੂੰ ਸਿਰਫ ਜੁੱਤੀ ਤੱਕ ਸੀਮਤ ਰੱਖ ਦਿੱਤਾ, ਗੁੱਸਾ ਬਿਲਕੁਲ ਜਿਹੜਾ ਹੈਗਾ ਜਾਇਜ਼ ਹੈ, ਅਸੀਂ ਕਹਿੰਦੇ ਹਾਂ ਗਲਤ ਹੋਇਆ, ਬਟ ਜਿਹੜਾ ਇਹ ਕਲਚਰ ਸ਼ੁਰੂ ਹੋਇਆ ਉਹ ਇਹਨਾਂ ਨੇ ਰਿਐਕਟ ਕਰਦੇ ਆ, ਉਹੀ ਉਹਨਾਂ ਦੇ ਹੋ ਰਿਹਾ, ਸਿੱਧੂ ਸਾਹਿਬ ਇੱਕ ਮਿੰਟ, ਇਹਨਾਂ ਦੇ ਜੁੱਤੀ ਮਾਰਨੀ ਬਹੁਤ ਛੋਟੀ ਗੱਲ ਹੈ, ਪ੍ਰੋਗਰਾਮ ਸਗੜਾ ਸਾਹਿਬ ਇੱਕ ਮਿੰਟ, ਰੋਪੜ ਸਾਹਿਬ, ਰੋਪੜ ਸਾਹਿਬ, ਸਿੱਧੂ ਸਾਹਿਬ ਜਿਹੜਾ ਗੁੱਸਾ ਜਿਤਾ ਰਹੇ ਆ ਕਾਂਗਰਸ ਨੂੰ, ਉਸ ਤੇ ਗੁੱਸਾ ਆ ਰਿਹਾ? ਰਣਜੀਤ ਸਿੰਘ ਜਿਨ੍ਹਾਂ ਨੇ ਬੇਅਦਬੀ ਕੀਤੀ ਔਰ ਜਿਨ੍ਹਾਂ ਦਾ ਉਹਦੇ ਵਿੱਚ ਰੋਲ ਸੀ, ਚਾਹੇ ਉਹ ਕੋਈ ਐਸਐਸਪੀ ਰੈਂਕ ਦਾ ਬੰਦਾ ਸੀ, ਚਾਹੇ ਕੋਈ ਆਈਜੀ ਰੈਂਕ ਦਾ ਬੰਦਾ ਸੀ, ਚਾਹੇ ਕੋਈ ਪੋਲੀਟੀਕਲ ਹੋਵੇ, ਸਭ ਤੇ ਐਕਸ਼ਨ ਹੋਣਾ, ਨਹੀਂ ਆਪਾਂ ਰੋਪੜ ਸਾਹਿਬ ਸਿੰਪਲ ਸਵਾਲ ਕਰਦੇ ਹਾਂ, ਸਿੰਪਲ ਸਵਾਲ ਕਰਦੇ ਹਾਂ, ਉਸ ਵੇਲੇ ਦੇ ਮੁੱਖ ਮੰਤਰੀ, ਉਸ ਵੇਲੇ ਦੇ ਉਪ ਮੁੱਖ ਮੰਤਰੀ, ਉਹ ਗੁਨਾਹਗਾਰ ਹੈ ਜਾਂ ਨਹੀਂ? ਦੇਖੋ, ਇਹ ਸਿੱਟ ਨੇ ਦੇਖਣਾ, ਅੱਜ ਕਾਂਗਰਸ ਨੇ ਬਿਆਨ ਬਦਲਤੇ, ਅੱਜ ਕਾਂਗਰਸ ਨੇ ਬਿਆਨ ਬਦਲਤੇ, ਬਦਲਤੇ ਕਾਂਗਰਸ ਨੇ ਬਿਆਨ, ਤਾਰਨੀ ਸਾਹਿਬ ਕਾਂਗਰਸ ਦੇ ਬਿਆਨ ਬਦਲ ਗਏ ਹੁਣ ਤੁਹਾਡੇ ਲਈ? ਦੇਖੋ,
ਕੇਪੀ ਜੀ ਮੈਨੂੰ ਥੋੜਾ ਜਿਹਾ ਬੋਲਣ ਦਿਓ, ਮੇਰੇ ਸਵਾਲ ਦਾ ਜਵਾਬ ਦੇ ਦਿਓ, ਉਸ ਤੋਂ ਬਾਅਦ ਬੋਲ ਲਿਓ। ਅੱਜ ਕਾਂਗਰਸ ਨੇ ਤੁਹਾਡੇ ਲਈ ਬਿਆਨ ਬਦਲਤੇ ਆ, ਬਿਲਕੁਲ ਮੇਰੀ ਗੱਲ ਸੁਣੋ, ਇਹ ਬਦਲਣ ਜਾਂ ਨਾ ਬਦਲਣ ਸਾਨੂੰ ਇਸ ਦਾ ਕੋਈ ਇਫੈਕਟ ਨਹੀਂ ਹੈਗਾ ਸਾਡੇ ਤੇ, ਨਾ ਹੀ ਅਸੀਂ ਕਦੇ ਦੋਸ਼ੀ ਸੀ। ਜੇ ਅਸੀਂ ਦੋਸ਼ੀ ਹੈਗੇ ਹਾਂ ਤਾਂ ਅਸੀਂ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਖਿਲਾਫ ਜੋ ਕਾਰਵਾਈ ਹੁੰਦੀ ਹੈ ਕਰਨੇ, ਪਹਿਲੀ ਗੱਲ। ਦੂਜੀ ਗੱਲ, ਆਪਾਂ ਗੱਲ ਅੱਜ ਮੁੱਦਾ ਜਿਹੜਾ ਸਿੱਧੂ ਸਾਹਿਬ ਦਾ ਲਿਆ ਸੀ, ਮੈਂ ਦੇਖੋ ਸਿੱਧੂ ਸਾਹਿਬ 'ਤੇ ਜਿਹੜੀ ਗੱਲ ਕਰਨੀ ਚਾਹੂੰਗਾ ਕਿ ਸਿੱਧੂ ਸਾਹਿਬ ਦੀ ਕੋਈ ਕ੍ਰੈਡੀਬਿਲਟੀ ਹੈ ਹੀ ਨਹੀਂ, ਇਹ ਕਿਵੇਂ ਚੱਲਦੇ ਰਹੇ ਆ ਉਹਨਾਂ ਨੂੰ ਹੁਣ ਤੱਕ ਮੈਨੂੰ ਨਹੀਂ ਪਤਾ ਹੈਗਾ। ਅੱਜ ਸਿੱਧੂ ਸਾਹਿਬ ਕਹਿੰਦੇ ਆ ਯਹੀ ਸਿੱਟ, ਯਹੀ ਫੈਸਲਾ, ਯਹੀ ਜੱਜ, ਆਪ ਹੀ ਸਭ ਕੁਛ ਹੋ। ਜਿੱਦਣ ਸਿੱਧੂ ਸਾਹਿਬ ਨੇ ਦਿਨ ਦਿਹਾੜੇ ਬੰਦਾ ਮਾਰਿਆ ਸੀ, ਉਸ ਦਾ 25 ਸਾਲ ਜਿਹੜਾ ਹੈਗਾ ਕੇਸ ਦਾ ਫੈਸਲਾ ਨਹੀਂ ਹੋਣ ਦਿੱਤਾ ਸਿੱਧੂ ਸਾਹਿਬ ਨੇ, ਉਦਣ ਸਿੱਟ ਕਿੱਥੇ ਗਈ ਸੀ, ਉਦਣ ਕਾਨੂੰਨ ਕਿੱਥੇ ਗਿਆ ਸੀ, ਉਦਣ ਸੁਪਰੀਮ ਕੋਰਟ ਕਿੱਥੇ ਗਈ ਸੀ? ਬਰਾਬਰ ਦੇ ਜ਼ਿੰਮੇਵਾਰ ਹੋ ਫਿਰ ਧਾਰਨੀ ਸਾਹਿਬ, ਕਹਦੇ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਹੋ ਫਿਰ, ਇਸ ਗੱਲ ਲਈ ਤੁਸੀਂ ਤੁਹਾਡੇ ਭਾਈਵਾਲ ਸੀ, ਉਹ ਨਹੀਂ ਬਿਲਕੁਲ ਤੁਹਾਡੇ ਭਾਈਵਾਲ ਪਾਰਟੀ ਚ ਰਹੇ ਹੋ, ਤੁਸੀਂ ਨਾਲ ਪ੍ਰਚਾਰ ਕਰਦੇ ਰਹੇ ਉਹਨਾਂ ਦੇ ਜਾ ਕੇ ਦੇਖੋ, ਉਹ ਮੈਟਰ ਸਭ ਦੀ ਬਾਈ ਸੀ, ਨਹੀਂ ਸਾਹਿਬ ਹੁਣ ਸਭ ਦੀ ਸੀ, ਤੁਸੀਂ ਕਾਨੂੰਨ ਤੇ ਸਵਾਲ ਚੁੱਕਦੇ ਪਏ, ਬਿਲਕੁਲ ਗਲਤ ਗੱਲ ਹੈ, ਮੈਂ ਚੱਕਦਾ ਹਾਂ ਸਿੱਧੂ ਸਾਹਿਬ ਨੂੰ ਸਜ਼ਾ ਜੁਰਮਾਨਾ ਨਹੀਂ ਹੋਇਆ ਉਹਦੇ ਵਿੱਚ, ਸਿੱਧੂ ਸਾਹਿਬ ਨੂੰ ਜੁਰਮਾਨਾ ਨਹੀਂ ਹੋਇਆ ਉਸ ਮਾਮਲੇ ਵਿੱਚ, ਗਲਤ ਹੋਇਆ, ਗਲਤ ਹੋਇਆ ਬੰਦਾ ਮਾਰਨ ਦਾ, ਤੁਸੀਂ 323 ਦੇ ਵਿੱਚ ਸਜ਼ਾ ਕਰ ਰਹੇ ਹੈਗੇ ਆ ਉਹਨੂੰ, ਤੁਹਾਨੂੰ ਨਹੀਂ ਪਤਾ ਬੰਦਾ ਮਰਿਆ, ਸਭ ਨੂੰ ਪਤਾ ਬੰਦਾ ਮਰਿਆ, ਕੋਰਟ ਤੇ ਸਵਾਲ ਚੁੱਕ ਰਹੇ ਤੁਸੀਂ, ਬਿਲਕੁਲ ਚੱਕ ਰਹੇ, ਕੋਰਟ ਤੇ ਸਵਾਲ ਚੁੱਕ ਰਹੇ, ਹਾਂ ਚੱਕ ਰਹੇ ਹਾਂ, ਕੋਰਟ ਤੇ ਉਹਨਾਂ ਦੇ ਸੁਪਰੀਮ ਕੋਰਟ ਦੇ ਜਸਟਿਸਾਂ ਨੇ ਉੱਠ ਚੁੱਕੇ ਆ, 4 ਜੱਜਾਂ ਨੇ ਜਾ ਕੇ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ, ਸਿੱਧੂ ਸਾਹਿਬ ਨੂੰ ਬਚਾਇਆ ਕਿਸੇ ਨੇ? ਸਿੱਧੂ ਸਾਹਿਬ ਨੂੰ ਕਿਸੇ ਨੇ ਬਚਾਇਆ? ਸਿੱਧੂ ਨੂੰ ਇਹਨਾਂ ਲੋਕਾਂ ਨੇ ਬਚਾਇਆ, ਕਿੰਨੇ ਬਚਾਇਆ, ਹੁਣ ਗੱਲ ਪੈਂਦਾ ਕਿੰਨੇ ਬਚਾਇਆ ਇਹਨਾਂ ਲੋਕਾਂ ਨੇ, ਕਿੰਨੇ ਲੋਕਾਂ ਨੇ, ਕਿਹੜੇ ਲੋਕਾਂ ਨੇ ਨਾਮ ਲਓ ਨਾ, ਕਾਂਗਰਸ ਪਾਰਟੀ, ਕਿਹੜੀ ਕਾਂਗਰਸ ਪਾਰਟੀ, ਕਿਹੜੇ ਲੋਕਾਂ ਨੇ, ਕਿਹੜੇ ਲੋਕਾਂ ਨੇ ਬਚਾਇਆ ਧਾਰਨੀ ਸਾਹਿਬ? ਨਹੀਂ ਧਾਰਨੀ ਸਾਹਿਬ ਜਵਾਬ ਦਿਓ, ਕਾਂਗਰਸ ਨੇ, ਧਾਰਨੀ ਸਾਹਿਬ ਜਵਾਬ ਦਿਓ, ਦੁਨੀਆ ਕਹਿੰਦੀ ਹੈ ਕਿ ਪ੍ਰਿਯੰਕਾ ਗਾਂਧੀ ਨੇ ਔਰ ਰਾਹੁਲ ਗਾਂਧੀ ਨੇ ਜਿਹੜਾ ਜੈ ਉਸ ਟਾਈਮ ਦੀ, ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ, ਮੈਂ ਬਿਲਕੁਲ ਕਹਿ ਰਿਹਾ, ਹਾਂ ਜਦੋਂ ਸੁਪਰੀਮ ਕੋਰਟ ਦੇ ਵਿੱਚ 4 ਜੱਜ ਜਿਹੜੇ ਹੈਗੇ ਆ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆ, ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਬੀਜੇਪੀ ਦੇ ਅਗੇਂਸਟ ਜਿਹੜੀ ਹੈਗੀ ਆ ਸਾਰੀ ਚਾਲ ਚੱਲ ਰਹੀ ਹੈ, ਉਸ ਟਾਈਮ ਤੇ ਜਾ ਕੇ ਉਹਨੂੰ, ਤੁਹਾਨੂੰ ਨਹੀਂ ਦਿਖਦਾ ਹੈਗਾ ਕਿ ਬੰਦਾ ਮਾਰਿਆ, ਬੰਦਾ ਮਾਰੇ ਦੀ ਕੀ ਸਜ਼ਾ ਹੋਈ ਹੈ? 323 ਸਾਰੀ ਦੁਨੀਆ ਜਾਣਦੀ ਆ ਅੱਜ ਤੁਸੀਂ ਇਹਨਾਂ ਗੱਲਾਂ ਦੀ। ਦੂਜੀ ਗੱਲ ਇਹ ਹੈ, ਇਲਜ਼ਾਮ ਲਾਇਆ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨੇ ਨਵਜੋਤ ਸਿੰਘ ਸਿੱਧੂ ਨੂੰ ਬਚਾਇਆ, ਮੈਂ ਕਹਿੰਦਾ ਸਾਰੀ ਕਾਂਗਰਸ ਨੇ ਬਚਾਇਆ, ਸਾਰੀ ਕਾਂਗਰਸ ਨੇ ਬਚਾਇਆ, ਠੀਕ ਹੈ। ਖਾਲਿਦ ਸਾਹਿਬ ਹੁਣ ਇਹ ਬਿਆਨ ਕਿੱਥੇ ਜਾ ਕੇ ਆ ਗਿਆ ਹੈ? ਇਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਲਾ ਦਿੱਤੇ ਆ, ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਸਣੇ ਸਾਰੀ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਬਚਾਇਆ, ਇਹਦਾ ਮਤਲਬ ਇਹ ਇੱਕ ਪੋਲੀਟੀਕਲ ਬਿਆਨ ਤਾਂ ਹੋ ਸਕਦਾ, ਅਨਸਬਸਟਾਂਸ਼ੀਏਟਿਡ ਹੈ, ਜਿਹਦੇ ਪਿੱਛੇ ਕੋਈ ਇਫੈਕਟਸ ਤਾਂ ਨਹੀਂ ਹੈ, ਲੇਕਿਨ ਇਹ ਇਹਨਾਂ ਦੀ ਪਰਸੈਪਸ਼ਨ ਹੋ ਸਕਦੀ ਹੈ ਕਿ ਉਹਨਾਂ ਨੇ ਬਚਾਇਆ। ਲੇਕਿਨ ਥਰੂ ਆਊਟ ਜਿਸ ਵੇਲੇ ਤੋਂ ਨਵਜੋਤ ਸਿੰਘ ਸਿੱਧੂ ਪੋਲੀਟਿਕਸ ਦੇ ਵਿੱਚ ਆਏ ਹੈ, ਉਹ ਜ਼ਿਆਦਾ ਹੁਣ ਹੀ 2 ਸਾਲ ਨੂੰ ਛੱਡ ਕੇ ਪਹਿਲਾਂ ਤਾਂ ਸਾਰੇ ਬੀਜੇਪੀ ਦੇ ਵਿੱਚ ਸੀਗੇ, ਔਰ ਬੀਜੇਪੀ ਜਿਹੜੀ ਹੈਗੀ ਆ ਅਕਾਲੀ ਦਲ ਦੀ ਭਾਈਵਾਲ ਪਾਰਟੀ ਹੈ ਸ਼ੁਰੂ ਤੋਂ ਹੀ। ਇਸ ਕਰਕੇ ਕਾਂਗਰਸ ਨੇ ਬਚਾਇਆ, ਇਹ ਕੋਈ ਗੱਲ ਮੈਨੂੰ ਤਾਂ ਉਹ ਨਹੀਂ ਲੱਗਦੀ, ਤੁਹਾਡੀ ਪਰਸੈਪਸ਼ਨ ਹੈ, ਨਹੀਂ ਤੁਹਾਡੀ ਪਰਸੈਪਸ਼ਨ ਹੈ, ਹਾਂ ਤੁਹਾਡੀ ਪਰਸੈਪਸ਼ਨ ਹੈ, ਠੀਕ ਸੁਣ ਲਓ, ਇੱਕ ਮਿੰਟ ਸੁਣ ਲਓ ਨਾ ਧਾਰਨੀ ਸਾਹਿਬ, ਸੁਣ ਲਓ ਇੱਕ ਮਿੰਟ, ਆ ਰਿਹਾ ਤੁਹਾਡੇ ਕੋਲ, ਇਹ ਤਾਂ ਇੱਕ ਡਿਫਰੈਂਟ ਇਸ਼ੂ ਹੈ। ਲੇਕਿਨ ਆਪਾਂ ਜਿਹੜਾ ਅੱਜ ਜਿਹੜਾ ਇਸ਼ੂ ਹੈਗਾ ਨਾ, ਅਗਰ ਆਪਾਂ ਇਸ ਇਸ਼ੂ ਤੋਂ ਪਰੇ ਹੁੰਦੇ ਹਾਂ ਤਾਂ ਇਹਦਾ ਮਤਲਬ ਹੈਗਾ ਆਪਣੀ ਡਿਸਕਸ਼ਨ ਕਿਤੇ ਹੋਰ ਚਲੀ ਜਾਏਗੀ। ਗੱਲ ਇਹ ਹੈਗੀ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ ਕਿ ਕਿਆ ਸਿੱਧੂ CM ਬਣਨਾ ਚਾਹੁੰਦਾ ਇਸ ਵਕਤ, ਕਿਆ ਸਿੱਧੂ ਵਾਕਈ ਕੈਪਟਨ ਨੂੰ ਚੈਲੇਂਜ ਕਰਨਾ ਚਾਹੁੰਦਾ, ਕਿਆ ਕੈਪਟਨ ਵਾਕਈ ਥਰੈਟਨ ਫੀਲ ਕਰਦਾ ਕਿ ਸਿੱਧੂ ਜਿਹੜਾ ਹੈਗਾ ਉਹਦੇ ਵਾਸਤੇ ਇੱਕ। ਮੈਂ ਤੁਹਾਨੂੰ 2 ਚੀਜ਼ਾਂ ਕਹਿਣਾ, ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ, ਇਹ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਿਆ, ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ CM ਔਰ ਜਾਂ ਪ੍ਰਾਈਮ ਮਿਨਿਸਟਰ ਜਿਹੜਾ ਹੈਗਾ ਉਹਦੇ ਨਾਲ ਮਿਲ ਕੇ ਹੀ ਸਾਰੇ ਮਿਨਿਸਟਰਾਂ ਨੂੰ ਚੱਲਣਾ ਪੈਂਦਾ ਹੈ। ਕੋਈ ਵੀ ਮਿਨਿਸਟਰ ਆਪਣੀ ਇੰਡੀਪੈਂਡੈਂਟ ਅਸਤਿਤਵ ਜਿਹੜਾ ਹੈਗਾ ਬਾਹਰ ਨਹੀਂ ਰੱਖ ਸਕਦਾ। ਕੈਬਨਿਟ ਦੇ ਅੰਦਰ ਕਿਤਨਾ ਮਰਜ਼ੀ ਡਿਸਕਸ਼ਨ ਕਰੋ, ਕਿਤਨਾ ਮਰਜ਼ੀ ਡਿਫਰੈਂਸਿਸ ਆਫ ਓਪੀਨੀਅਨ ਹੋਵੇ, ਲੇਕਿਨ ਬਾਹਰ ਜਿਹੜੀ ਹੈਗੀ ਆ ਆਵਾਜ਼ ਇੱਕ ਹੁੰਦੀ ਹੈ, ਪਾਰਲੀਮੈਂਟਰੀ ਡੈਮੋਕ੍ਰੇਸੀ ਦਾ ਅਸੂਲ ਹੈ। ਅਗਰ ਸਿੱਧੂ ਸਾਹਿਬ ਇਸ ਤਰੀਕੇ ਦੇ ਨਾਲ ਕੈਪਟਨ ਨੂੰ ਓਪਨਲੀ ਚੈਲੇਂਜ ਕਰਦੇ ਆ ਪਬਲਿਕ ਸਪੇਸ ਦੇ ਵਿੱਚ, ਤਾਂ ਪੋਲੀਟੀਕਲ ਪਾਰਟੀ ਨੂੰ ਵੀ ਸੋਚਣਾ ਪਊਗਾ ਔਰ ਕੈਪਟਨ ਸਾਹਿਬ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸੋਚਣਾ ਪਊਗਾ ਕਿ ਕਿਆ ਐਸੇ ਮਿਨਿਸਟਰ ਨੂੰ ਨਾਲ ਲੈ ਕੇ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਚੱਲਿਆ ਜਾ ਸਕਦਾ ਜਾਂ ਨਹੀਂ ਚੱਲਿਆ ਜਾ ਸਕਦਾ। ਮੁਹੰਮਦ ਖਾਲਿਦ ਤੁਹਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਖੁਦ ਇਹ ਸਾਰਾ ਫੈਸਲਾ ਕਰਨ ਦੇ ਸਮਰੱਥ ਹੈਗੇ ਆ? ਮੈਂ ਨਹੀਂ ਕਿਹਾ ਜੀ, ਦੇਖੋ ਕੈਪਟਨ ਦੀ ਸੇਅ ਜ਼ਰੂਰ ਹੋਏਗੀ, ਕੈਪਟਨ ਦੀ ਸੇਅ ਨੂੰ ਸੈਂਟਰ ਦੇ ਵਿੱਚ ਲੀਡਰਸ਼ਿਪ ਵੀ ਇਗਨੋਰ ਨਹੀਂ ਕਰ ਸਕਦੀ। ਸਾਹਿਬ 2 ਤੇ 2 4 ਨਹੀਂ ਹੈ ਪੋਲਿਟਿਕਸ ਦੇ ਵਿੱਚ, 2 ਤੇ 2 5 ਵੀ ਹੋ ਸਕਦੇ ਆ, 2 ਤੇ 2 4.5 ਵੀ ਹੋ ਸਕਦੇ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ 2002 ਤੋਂ ਲੈ ਕੇ 2007 ਤੱਕ,
ਉਸ ਵੇਲੇ ਬੀਬੀ ਰਜਿੰਦਰ ਕੌਰ ਭੱਠਲ ਕੀ ਕਰਦੇ ਸੀਗੇ? ਦੋ ਮਹਿਕਮੇ ਸੀ ਇਹਨਾਂ ਕੋਲ ਵੱਡੇ, ਦੋ ਮਹਿਕਮਿਆਂ ਦੇ ਕੈਬਨਿਟ ਮਿਨਿਸਟਰ ਸੀਗੇ, ਕਾਫੀ ਵੱਡੇ ਮਹਿਕਮੇ ਸੀਗੇ ਉਹਨਾਂ ਕੋਲ। ਇਹਨਾਂ ਨੇ ਡਿਨਰ ਮੀਟਿੰਗ ਇੱਥੇ ਸ਼ਰੇਆਮ ਕਰਦੇ ਸੀਗੇ, ਫਿਰ ਦਿੱਲੀ ਜਾ ਕੇ ਡੇਰੇ ਲਾਈ ਰੱਖੇ। ਕਿੰਨਾ ਪਾਰਟੀ ਦਾ ਵਿਰੋਧ ਕੀਤਾ? ਇੱਦਾਂ ਆਟੋਮੈਟਿਕ ਨਹੀਂ ਹੈ ਵੀ ਸਿੱਧੂ ਸਾਹਿਬ ਨੇ ਕੋਈ ਗੱਲ ਕਹਿਤੀ ਤਾਂ ਸਿੱਧੂ ਸਾਹਿਬ ਦੇ ਐਕਸ਼ਨ ਹੋ ਜਾਏਗਾ। ਇੱਕੋ ਇੱਕ ਆਨੈਸਟ ਬੰਦਾ ਹੈਗਾ ਉਹਨਾਂ ਦੀ ਕੈਬਨਿਟ 'ਚ, ਹੋਰ ਵੀ ਹੈਗੇ ਆ। ਦੇਖੋ ਆਨੈਸਟੀ ਹੋਰ ਚੀਜ਼, ਆਨੈਸਟੀ ਡਿਫਰੈਂਟ ਚੀਜ਼, ਆਨੈਸਟੀ ਡਿਫਰੈਂਟ ਚੀਜ਼। ਅਸੀਂ ਆਨੈਸਟੀ ਨੂੰ ਚੈਲੰਜ ਨਹੀਂ ਕਰ ਰਹੇ, ਅਸੀਂ ਇੱਕ ਮਿੰਟ ਪਲੀਜ਼ ਤਾਰੇ ਸਾਹਿਬ, ਅਸੀਂ ਆਨੈਸਟੀ ਦੀ ਗੱਲ ਨਹੀਂ ਕਰ ਰਹੇ। ਨਹੀਂ ਨਹੀਂ ਇੱਕ ਮਿੰਟ, ਨਹੀਂ ਸੰਗੜਾ ਸਾਹਿਬ, ਖਾਲੀ ਸਾਹਿਬ ਜਿਹੜੀ ਗੱਲ ਕਰ ਰਿਹਾ, ਖਾਲੀ ਸਾਹਿਬ ਗੱਲ ਕਰ ਰਿਹਾ, ਆਨੈਸਟਲੀ ਉਹਨਾਂ ਦੀ ਆਨੈਸਟੀ ਦੇ ਸਵਾਲ ਨਹੀਂ ਚੁੱਕ ਰਹੇ। ਖਾਲੀ ਸਾਹਿਬ ਇਹ ਗੱਲ ਕਰ ਰਿਹਾ ਕਿ ਇੱਕ ਲੀਡਰਸ਼ਿਪ ਦੀ, ਲੀਡਰਸ਼ਿਪ ਤੇ ਕੁਐਸਚਨ ਕਰਨਾ ਔਖਾ। ਐਜ਼ ਏ ਮਿਨਿਸਟਰ ਉਹਨਾਂ ਦਾ ਕੰਡਕਟ ਕੀ ਹੈ? ਦੈਟ ਇਜ਼, ਉਹ ਤਾਂ ਠੀਕ ਹੈ, ਮੈਂ ਤਾਂ ਇਹ ਵੀ ਕਹਿੰਦਾ ਉਸ ਗੱਲ ਨੂੰ ਠੀਕ ਹੈ, ਅਸੀਂ ਉਹ ਡਿਸਕਸ ਕਰ ਰਹੇ ਹਾਂ। ਮੈਂ ਤਾਂ ਇਸ ਗੱਲ ਦੇ ਵੀ ਹੱਕ 'ਚ ਨਹੀਂ ਹੈ ਵੀ ਮਿੱਥ ਕੇ ਕਾਰਵਾਈ ਨਹੀਂ ਕਰਨੀ ਚਾਹੀਦੀ ਪਿਆ ਇਸ ਬੰਦੇ ਨੂੰ ਜ਼ਰੂਰ ਅੰਦਰ ਕਰੋ, ਮੈਂ ਉਹ ਤਾਂ ਗੱਲ ਮੈਰਿਟ 'ਤੇ ਹੀ ਹੋਣੀ ਚਾਹੀਦੀ ਹੈ। ਪਰ ਮੈਂ ਇਹ ਕਹਿੰਦਾ ਵੀ ਬਹੁਤ ਮਿਨਿਸਟਰਾਂ ਨਾਲੋਂ ਸਿੱਧੂ ਸਾਹਿਬ ਚੰਗੇ ਆ, ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਦੇ ਮਗਰ ਹੱਥ ਹੋ ਕੇ ਪਿਆ ਹੋਇਆ। ਚਲੋ ਇੱਕ ਮੈਂ ਛੋਟਾ ਬ੍ਰੇਕ ਲੈਣਾ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਫਿਰ ਸਵਾਲ ਜਿਹੜੇ ਉਹ ਵੱਡੇ ਹੋ ਰਹੇ ਹੈਗੇ ਆ ਕਿ ਨਵੇਂ ਉਸ ਸਿੱਧੂ ਦਾ ਕੇਸ ਹੈ, ਉਸ ਕੇਸ ਤੋਂ ਲੈ ਕੇ ਹੁਣ ਜਿਹੜਾ ਬੇਅਦਬੀ ਵਾਲਾ ਕੇਸ ਹੈਗਾ, ਉਸ ਕੇਸ ਤੱਕ ਗੱਲ ਪਹੁੰਚੀ ਹੈਗੀ ਹੈ। ਸਵਾਲ ਨਵਜੋਤ ਕੌਰ ਸਿੱਧੂ ਨੂੰ ਜਦੋਂ ਟਿਕਟ ਨਹੀਂ ਮਿਲਦੀ ਹੈਗੀ, ਉਹ ਵੀ ਸਵਾਲ ਹੈਗਾ, ਉਹ ਸਵਾਲ ਸ਼ਾਇਦ ਪੁੱਛਿਆ ਨਹੀਂ ਜਾ ਰਿਹਾ ਹੈਗਾ, ਉਹ ਸਵਾਲ ਵੀ ਪੁੱਛਿਆ ਜਾਵੇਗਾ। ਨਵਜੋਤ ਕੌਰ ਸਿੱਧੂ ਦੀ ਵਜ੍ਹਾ ਕਰਕੇ ਸਾਰਾ ਕਲੇਸ਼ ਤਾਂ ਨਹੀਂ ਪਿਆ। ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਇਸ ਸਵਾਲ ਇੱਕ ਪੁੱਛ ਰਹੇ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, 23 ਮਈ ਦੇ ਨਤੀਜਿਆਂ ਤੋਂ ਪਹਿਲਾਂ ਕਿਉਂ ਪਿਆ ਪੰਜਾਬ ਦੇ ਕੈਪਟਨ ਦਾ ਕਲੇਸ਼? ਸਤੇਸ਼ ਸਿੰਘ ਰੋਪੜ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਦਾ, ਜ਼ਾਹਿਰ ਜੀ ਗੱਲ ਹੈ ਤੁਸੀਂ ਵੀ ਉਹ ਗੱਲ ਕਹੋਗੇ, ਕੈਪਟਨ ਅਮਰਿੰਦਰ ਸਿੰਘ ਨੂੰ ਇਉਂ ਲੱਗਦਾ ਕਿ ਉਹ ਮੁੱਖ ਮੰਤਰੀ ਦੀ ਕੁਰਸੀ ਚਾਹੁੰਦੇ ਆ, ਸਿੱਧੂ ਸਾਹਿਬ? ਨਹੀਂ ਦੇਖੋ, ਜਿੰਨੀ ਤੇਜ਼ੀ ਉਹ ਦਿਖਾ ਰਹੇ ਆ, ਮੇਰੇ ਖਿਆਲ ਖਾਲਿਦ ਸਾਹਿਬ ਦੀ ਗੱਲ ਬਿਲਕੁਲ ਠੀਕ ਹੈ, ਜਿਹੜੀ ਖਾਲਿਦ ਸਾਹਿਬ ਨੇ ਗੱਲਾਂ ਪੁਆਇੰਟ ਰੇਜ਼ ਕੀਤੇ ਨੇ, ਬਿਲਕੁਲ ਠੀਕ ਹੈ, ਉਹ ਤੇਜ਼ੀ ਦਿਖਾ ਰਹੇ ਨੇ। ਦੇਖੋ, ਕਿਸੇ ਨੂੰ ਵੀ ਤੁਸੀਂ ਕਾਨੂੰਨ ਦੇ ਵਿੱਚ ਦਾਇਰੇ 'ਚ ਲਿਆ ਕੇ ਕਿਸੇ ਦੇ ਐਕਸ਼ਨ ਲੈ ਸਕਦੇ ਹੋ, ਐਵੇਂ ਆਪਾਂ ਕਹੀਏ ਮੈਨੂੰ ਠੋਕ ਦਿਓ, ਠੀਕ ਹੈ, ਮੈਂ ਕੁਰਸੀ ਦਾ ਸਵਾਲ ਕੀਤਾ ਸੀਗਾ। ਰੋਪੜ ਸਾਹਿਬ ਦੇ ਘੁੰਮ ਕੇ ਜਾਂਦੇ ਹੋ, ਘੁੰਮ ਕੇ ਜਾਂਦੇ ਹੋ ਤੁਸੀਂ, ਮੈਂ ਇੱਕ ਸਿੰਪਲ ਸਵਾਲ ਕੀਤਾ, ਜੋ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਆ ਪੂਰੀ ਕਾਂਗਰਸ ਉਹ ਕਹਿ ਰਹੀ ਹੈ, ਮੁੱਖ ਮੰਤਰੀ ਕੁਰਸੀ ਚਾਹੁੰਦੇ ਆ, ਬਿਲਕੁਲ ਬਿਲਕੁਲ, ਜਦੋਂ ਅਸੀਂ ਤੁਹਾਨੂੰ ਸਵਾਲ ਕਰਦੇ ਤੁਸੀਂ ਕਹਿੰਦੇ ਸਭ ਕੁਝ ਠੀਕ ਹੈਗਾ। ਦੇਖੋ, ਜਿਸ ਟਾਈਮ ਮਤਲਬ ਜਾਂ ਤਾਂ ਤੁਸੀਂ ਉਦੋਂ ਗਲਤ ਸੀ ਜਾਂ ਅੱਜ ਗਲਤ ਹੋ, ਮੈਂ ਕਹਿੰਦਾ ਨਾ ਅਸੀਂ ਉਦੋਂ ਗਲਤ ਸੀਗੇ ਨਾ ਅਸੀਂ ਹੁਣ ਗਲਤ ਹਾਂ। ਦੇਖੋ, ਹਰ ਇੱਕ ਗੱਲ ਦੀ ਇੱਕ ਗ੍ਰੇ ਏਰੀਆ ਹੁੰਦਾ, ਜਦੋਂ ਤੱਕ ਬੰਦਾ ਉਸ 'ਚ ਨਹੀਂ ਜਾਂਦਾ ਅਸੀਂ ਉਹਨੂੰ ਨਹੀਂ ਕਹਿ ਕਰਦੇ। ਫਿਰ ਅਗਲਿਆਂ ਸੂਟ ਕੀਤਾ ਸਿੱਧੂ ਸਾਹਿਬ ਨੂੰ, ਸੂਟ ਕੀਤਾ ਉਹਨਾਂ ਨੇ ਕਹਿਤਾ, ਸਿੱਧੂ ਸਾਹਿਬ ਨੂੰ ਸੂਟ ਕੀਤਾ ਤਾਂ ਫਿਰ ਸਾਨੂੰ ਜੋ ਹੁਣ ਠੀਕ ਲੱਗ, ਜੋ ਗੱਲ ਸਹੀ ਅਸੀਂ ਕਹਿ ਰਹੇ ਹਾਂ। ਬਾਕੀ ਜਿੱਥੋਂ ਤੱਕ ਸਾਡੇ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਹਿਬ ਗੱਲ ਉਠਾਉਂਦੇ ਆ ਨਾ ਵੀ ਕੈਪਟਨ ਸਾਹਿਬ ਨਾਲ ਪਹਿਲਾਂ ਹੀ ਮਿਲੇ ਹੋਏ ਸੀ, ਲੰਬੀ ਤਾਂ ਗਏ ਸੀ, ਲੰਬੀ ਹਾਰਨ ਗਏ ਸੀ, ਉਹ ਇਹਨਾਂ ਦੇ ਬੰਦੇ ਨੂੰ 6000 ਵੋਟ ਪੈਂਦੀ ਹੈ, ਕਹਿੰਦੇ ਦੀਆਂ ਵੋਟਾਂ ਖਰਾਬ ਕਰਤੀਆਂ, ਜਿਹਨੂੰ 6000 ਵੋਟ ਪਈ ਉਹਦੀਆਂ ਵੋਟਾਂ ਸੀ ਕੀ ਖਰਾਬ ਕਰ ਦਾਂਗੇ। ਇਸ ਕਰਕੇ ਇਹ ਜਿਹੜੀਆਂ ਗੱਲਾਂ ਨੇ ਨਿਰਾਧਾਰ ਨੇ, ਗਿਆ ਉਹ ਸਾਡੀ ਪਾਰਟੀ ਦੀ ਸਟ੍ਰੈਟਜੀ ਸੀ, ਉਹ ਹੁਣ ਤੁਹਾਨੂੰ ਪੁੱਛ ਕੇ ਕਰਾਂਗੇ, ਤੁਹਾਨੂੰ ਪੁੱਛ ਕੇ ਸਟ੍ਰੈਟਜੀ ਬਣਾਵਾਂਗੇ। ਹੁਣ ਤੁਸੀਂ ਦਿੱਲੀ ਦਾ ਬੰਦਾ ਲਿਆ ਕੇ ਕਿਉਂ ਖੜਾ ਕੀਤਾ ਸੀ ਉੱਥੇ ਜੇ ਅਸੀਂ ਤੁਹਾਨੂੰ ਪੁੱਛ ਕੇ? ਤਾਂ ਤੁਸੀਂ ਦਿੱਲੀ ਤੋਂ ਬੰਦਾ ਲਿਆਂਦਾ ਉਹ ਲਿਆ ਕੇ ਇੱਥੇ ਖੜਾ ਕਰਤਾ, ਉਹ ਵੀ ਜਿਹੜਾ ਜੁੱਤੀਆਂ ਮਾਰਦਾ, ਤੁਸੀਂ ਇਹੀ ਸੀਗਾ ਪ੍ਰੋਜੈਕਟ ਕਰਨਾ ਚਾਹੁੰਦੇ ਵੀ ਇਹ ਕਲਚਰ ਠੀਕ ਹੈ? ਰੋਪੜ ਸਾਹਿਬ, ਜੁੱਤੀ ਗਲਤ ਮਾਰੀ ਸੀ? ਮੈਂ ਕਹਿੰਦਾ ਬਿਲਕੁਲ ਜੁੱਤੀ ਗਲਤ ਮਾਰੀ, ਇਹ ਕੋਈ ਕਲਚਰ ਹੈ? ਇਹ ਕੋਈ ਕਲਚਰ ਹੈ? ਇਹ ਕਲਚਰ ਆ ਪੇ ਸਿੱਖਾਂ ਦੇ ਗਾਂ ਚ ਠਹਿਰ ਪਾ ਗਿਆ। ਮੈਂ ਕਹਿੰਦਾ ਉਹਨਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਜਿਹਨੇ ਕੀਤਾ ਗਲਤ ਕੀਤਾ, ਪਰ ਇਹਦਾ ਮਤਲਬ ਤੁਸੀਂ ਜੁੱਤੀ ਉਹਨੂੰ ਜਸਟੀਫਾਈ ਕਰਦੇ ਹੋ? ਨਹੀਂ ਨਹੀਂ, ਤਾਂ ਫਿਰ ਜਿਹੜੇ ਤੁਸੀਂ ਥੱਪੜ ਮਾਰਦੇ ਹੋ ਉਹਨੂੰ ਅਨਜਸਟੀਫਾਈ ਕਿਉਂ ਕਰਦੇ ਹੋ? ਤੁਸੀਂ ਗਲਾਂ ਦੇ ਪੈਰ ਪਾ ਕੇ ਆਡੇ ਬਾਣੀ ਤੁਹਾਡੇ ਥੱਪੜ ਮਾਰੇ ਉਹਨੂੰ ਕਿਉਂ ਅਨਜਸਟੀਫਾਈ ਕਰ ਰੋਪੜ ਸਾਹਿਬ? ਜੋ ਥੋੜੇ ਰੋਪੜ ਸਾਹਿਬ ਥੋੜੇ ਮਾਰ ਜੁੱਤੀ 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 ਉਹ ਠੀਕ ਹੈ ਰੋਪੜ ਸਾਹਿਬ, ਇੱਕ ਮਿੰਟ ਪਾਣੀ ਜੁੱਤੀ ਨਹੀਂ ਦੇ ਸੰਗੜਾ ਸਾਹਿਬ, ਰੋਪੜ ਸਾਹਿਬ, ਰੋਪੜ ਸਾਹਿਬ, ਰੋਪੜ ਸਾਹਿਬ, ਤੁਸੀਂ ਸ਼ੁਰੂ ਕੀਤਾ ਗੱਲ ਚਾਹੁੰਦੇ ਹੋ ਤੁਹਾਡੇ ਤੇ ਰਿਐਕਟ ਹੋ ਰਿਹਾ, ਲੋਕ ਗੋਲੀ ਮਾਰਦੇ ਫਿਰ ਜੁੱਤੀ ਮਾਰੀ ਤੁਹਾਡੇ ਤੁਹਾਡੇ ਛਿੱਤਰ ਪੈ ਰਹੇ ਨੇ ਹੁਣ ਹਰ ਹਰ ਪ੍ਰੋਗਰਾਮ 'ਚ ਕਹੀ ਰੋਪੜ ਸਾਹਿਬ, ਰੋਪੜ ਸਾਹਿਬ, ਜੁੱਤੀ ਜਸਟੀਫਾਈ ਨਹੀਂ ਕਰ ਰਹੇ ਹੋ, ਗੁੱਸਾ ਜਸਟੀਫਾਈ ਕਰ ਰਹੇ ਹੋ, ਉਹ ਗੁੱਸਾ ਜਸਟੀਫਾਈ ਕਰ ਰਿਹਾ, ਤੁਸੀਂ ਉਸ ਗੁੱਸੇ ਨੂੰ ਸਿਰਫ ਜੁੱਤੀ ਤੱਕ ਸੀਮਤ ਰੱਖ ਦਿੱਤਾ। ਗੁੱਸਾ ਬਿਲਕੁਲ ਜਿਹੜਾ ਹੈਗਾ ਜਿਹੜੇ ਅਸੀਂ ਕਹਿੰਦੇ ਹਾਂ ਗਲਤ ਹੋਇਆ, ਬਟ ਜਿਹੜਾ ਇਹ ਕਲਚਰ ਸ਼ੁਰੂ ਹੋਇਆ ਪੈਰ ਪਾ ਕੇ ਗੱਲ ਰਿਐਕਟ ਕਰਦੇ ਆ, ਉਹੀ ਉਹਨਾਂ ਦੇ ਹੋ ਰਿਹਾ ਸਿੱਧੂ ਸਾਹਿਬ ਇੱਕ ਮਿੰਟ, ਇਹਨਾਂ ਦੇ ਜੁੱਤੀ ਮਾਰਨੀ ਬਹੁਤ ਛੋਟੀ ਗੱਲ ਹੈ, ਇੱਕ ਮਿੰਟ ਪਲੀਜ਼, ਇਹ ਬਹੁਤ ਛੋਟੀ ਗੱਲ ਹੈ ਸਗੜਾ ਸਾਹਿਬ, ਇੱਕ ਮਿੰਟ, ਰੋਪੜ ਸਾਹਿਬ, ਰੋਪੜ ਸਾਹਿਬ, ਸਿੱਧੂ ਸਾਹਿਬ ਜਿਹੜਾ ਗੁੱਸਾ ਜਿਤਾ ਰਹੇ ਆ ਕਾਂਗਰਸ ਨੂੰ, ਉਸ ਤੇ ਗੁੱਸਾ ਆ ਰਿਹਾ? ਰਣਜੀਤ ਸਿੰਘ ਨੇ ਬੰਦੇ ਜਿਨ੍ਹਾਂ ਨੇ ਬੇਅਦਬੀ ਕੀਤੀ, ਔਰ ਜਿਨ੍ਹਾਂ ਦਾ ਉਹਦੇ ਵਿੱਚ ਰੋਲ ਸੀ, ਚਾਹੇ ਉਹ ਕੋਈ ਐਸਐਸਪੀ ਰੈਂਕ ਦਾ ਬੰਦਾ ਸੀ, ਚਾਹੇ ਕੋਈ ਪੋਲੀਟੀਕਲ ਹੋਵੇ,
ਕੇਪੀ ਜੀ ਮੈਨੂੰ ਥੋੜਾ ਜਿਹਾ ਬੋਲਣ ਦਿਓ, ਮੇਰੇ ਸਵਾਲ ਦਾ ਜਵਾਬ ਦੇ ਦਿਓ, ਉਸ ਤੋਂ ਬਾਅਦ ਬੋਲ ਲਿਓ। ਅੱਜ ਕਾਂਗਰਸ ਨੇ ਤੁਹਾਡੇ ਲਈ ਬਿਆਨ ਬਦਲਤੇ ਆ, ਬਿਲਕੁਲ ਮੇਰੀ ਗੱਲ ਸੁਣੋ, ਇਹ ਬਦਲਣ ਜਾਂ ਨਾ ਬਦਲਣ ਸਾਨੂੰ ਇਸ ਦਾ ਕੋਈ ਇਫੈਕਟ ਨਹੀਂ ਹੈਗਾ ਸਾਡੇ ਤੇ, ਨਾ ਹੀ ਅਸੀਂ ਕਦੇ ਦੋਸ਼ੀ ਸੀ। ਜੇ ਅਸੀਂ ਦੋਸ਼ੀ ਹੈਗੇ ਆ ਤਾਂ ਅਸੀਂ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਕਿ ਸਾਡੇ ਖਿਲਾਫ ਜੋ ਕਾਰਵਾਈ ਹੁੰਦੀ ਆ ਕਰਨੇ, ਪਹਿਲੀ ਗੱਲ। ਦੂਜੀ ਗੱਲ, ਆਪਾਂ ਗੱਲ ਅੱਜ ਮੁੱਦਾ ਜਿਹੜਾ ਸਿੱਧੂ ਸਾਹਿਬ ਦਾ ਲਿਆ ਸੀ, ਮੈਂ ਦੇਖੋ ਸਿੱਧੂ ਸਾਹਿਬ 'ਤੇ ਜਿਹੜੀ ਗੱਲ ਕਰਨੀ ਚਾਹੂੰਗਾ ਕਿ ਸਿੱਧੂ ਸਾਹਿਬ ਦੀ ਕੋਈ ਕ੍ਰੈਡੀਬਿਲਟੀ ਹੈ ਹੀ ਨਹੀਂ, ਇਹ ਕਿਵੇਂ ਚੱਲਦੇ ਰਹੇ ਆ ਉਹਨਾਂ ਨੂੰ ਹੁਣ ਤੱਕ ਮੈਨੂੰ ਨਹੀਂ ਪਤਾ ਹੈਗਾ। ਅੱਜ ਸਿੱਧੂ ਸਾਹਿਬ ਕਹਿੰਦੇ ਆ ਯਹੀ ਸਿੱਟ, ਯਹੀ ਫੈਸਲਾ, ਯਹੀ ਜੱਜ, ਆਪ ਹੀ ਸਭ ਕੁਛ ਹੋ। ਜਿੱਦਣ ਸਿੱਧੂ ਸਾਹਿਬ ਨੇ ਦਿਨ ਦਿਹਾੜੇ ਬੰਦਾ ਮਾਰਿਆ ਸੀ, ਉਸ ਦਾ 25 ਸਾਲ ਜਿਹੜਾ ਹੈਗਾ ਕੇਸ ਦਾ ਫੈਸਲਾ ਨਹੀਂ ਹੋਣ ਦਿੱਤਾ ਸਿੱਧੂ ਸਾਹਿਬ ਨੇ, ਉਦਣ ਸਿੱਟ ਕਿੱਥੇ ਗਈ ਸੀ, ਉਦਣ ਕਾਨੂੰਨ ਕਿੱਥੇ ਗਿਆ ਸੀ, ਉਦਣ ਸੁਪਰੀਮ ਕੋਰਟ ਕਿੱਥੇ ਗਈ ਸੀ? ਬਰਾਬਰ ਦੇ ਜ਼ਿੰਮੇਵਾਰ ਹੋ ਫਿਰ ਧਾਰਨੀ ਸਾਹਿਬ, ਕਹਦੇ ਤੁਸੀਂ ਬਰਾਬਰ ਦੇ ਜ਼ਿੰਮੇਵਾਰ ਹੋ ਫਿਰ, ਤੁਸੀਂ ਤੁਹਾਡੇ ਭਾਈਵਾਲ ਸੀ ਉਹ, ਨਹੀਂ ਨਹੀਂ ਬਿਲਕੁਲ ਤੁਹਾਡੇ ਭਾਈਵਾਲ ਪਾਰਟੀ ਦੇ ਰਹੇ ਹੋ, ਤੁਸੀਂ ਨਾਲ ਪ੍ਰਚਾਰ ਕਰਦੇ ਰਹੇ ਉਹਨਾਂ ਦੇ ਲਈ ਜਾ ਕੇ ਦੇਖੋ, ਉਹ ਮੈਟਰ ਸਬਜੂਡਾਈਸ ਨਹੀਂ ਸਾਹਿਬ, ਹੁਣ ਸਬਜੂਡਾਈਸ ਹੈ, ਤੁਸੀਂ ਕਾਨੂੰਨ ਤੇ ਸਵਾਲ ਚੁੱਕਦੇ ਪਏ, ਬਿਲਕੁਲ ਗਲਤ ਗੱਲ ਹੈ, ਮੈਂ ਚੱਕਦਾ ਹਾਂ ਸਿੱਧੂ ਸਾਹਿਬ ਨੂੰ ਸਜ਼ਾ ਜੁਰਮਾਨਾ ਨਹੀਂ ਹੋਇਆ ਉਹਦੇ ਵਿੱਚ, ਸਿੱਧੂ ਸਾਹਿਬ ਨੂੰ ਜੁਰਮਾਨਾ ਨਹੀਂ ਹੋਇਆ ਉਸ ਮਾਮਲੇ ਵਿੱਚ, ਗਲਤ ਹੋਇਆ, ਗਲਤ ਹੋਇਆ ਬੰਦਾ ਮਾਰਨ ਦਾ, ਤੁਸੀਂ 323 ਦੇ ਵਿੱਚ ਸਜ਼ਾ ਕਰ ਰਹੇ ਹੈਗੇ ਆ ਉਹਨੂੰ, ਤੁਹਾਨੂੰ ਨਹੀਂ ਪਤਾ ਬੰਦਾ ਮਰਿਆ, ਸਭ ਨੂੰ ਪਤਾ ਬੰਦਾ ਮਰਿਆ, ਕੋਰਟ ਤੇ ਸਵਾਲ ਚੁੱਕ ਰਹੇ ਹੋ ਤੁਸੀਂ, ਬਿਲਕੁਲ ਚੱਕ ਰਹੇ, ਕੋਰਟ ਤੇ ਸਵਾਲ ਚੁੱਕ ਰਹੇ ਹਾਂ, ਚੱਕ ਰਹੇ ਹਾਂ ਕੋਰਟ ਤੇ, ਉਹਨਾਂ ਦੇ ਵਿੱਚ ਸੁਪਰੀਮ ਕੋਰਟ ਦੇ ਜਸਟਿਸਾਂ ਨੇ ਉੱਠ ਚੁੱਕਿਆ, 4 ਜੱਜਾਂ ਨੇ ਜਾ ਕੇ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ, ਸਿੱਧੂ ਸਾਹਿਬ ਨੂੰ ਬਚਾਇਆ ਕਿਸੇ ਨੇ? ਸਿੱਧੂ ਸਾਹਿਬ ਨੂੰ ਕਿਸੇ ਨੇ ਬਚਾਇਆ? ਸਿੱਧੂ ਨੂੰ ਇਹਨਾਂ ਲੋਕਾਂ ਨੇ ਬਚਾਇਆ, ਬਚਾਇਆ ਹੁਣ ਗੱਲ ਪੈਂਦਾ, ਕਿੰਨੇ ਬਚਾਇਆ ਇਹਨਾਂ ਲੋਕਾਂ ਨੇ? ਕਿੰਨੇ ਲੋਕਾਂ ਨੇ? ਕਿਹੜੇ ਲੋਕਾਂ ਨੇ ਨਾਮ ਲਓ ਨਾ, ਕਾਂਗਰਸ ਪਾਰਟੀ, ਕਿਹੜੀ ਕਾਂਗਰਸ ਪਾਰਟੀ, ਕਿਹੜੇ ਲੋਕਾਂ ਨੇ, ਕਿਹੜੇ ਲੋਕਾਂ ਨੇ ਬਚਾਇਆ ਧਾਰਨੀ ਸਾਹਿਬ? ਧਾਰਨੀ ਸਾਹਿਬ ਜਵਾਬ ਦਿਓ, ਦੁਨੀਆ ਕਹਿੰਦੀ ਹੈ ਕਿ ਪ੍ਰਿਯੰਕਾ ਗਾਂਧੀ ਨੇ ਔਰ ਰਾਹੁਲ ਗਾਂਧੀ ਨੇ ਜਿਹੜਾ ਉਸ ਟਾਈਮ ਦੀ, ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ ਤੁਸੀਂ, ਮੈਂ ਬਿਲਕੁਲ ਕਹਿ ਰਿਹਾ, ਜਦੋਂ ਸੁਪਰੀਮ ਕੋਰਟ ਦੇ ਵਿੱਚ 4 ਜੱਜ ਜਿਹੜੇ ਹੈਗੇ ਆ ਬੈਠੇ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆ, ਉਸ ਟਾਈਮ ਦੇ ਉੱਤੇ ਜਿਹੜਾ ਹੈਗਾ ਬੀਜੇਪੀ ਦੇ ਅਗੇਂਸਟ ਜਿਹੜੀ ਹੈਗੀ ਆ ਸਾਰੀ ਚਾਲ ਚੱਲ ਰਹੀ ਹੈ, ਉਸ ਟਾਈਮ ਤੇ ਜਾ ਕੇ ਉਹਨੂੰ, ਤੁਹਾਨੂੰ ਨਹੀਂ ਦਿਖਦਾ ਹੈਗਾ ਕਿ ਬੰਦਾ ਮਾਰਿਆ, ਬੰਦਾ ਮਾਰੇ ਦੀ ਕੀ ਸਜ਼ਾ ਹੋਈ ਆ? 323 ਸਾਰੀ ਦੁਨੀਆ ਜਾਣਦੀ ਆ ਅੱਜ ਤੁਸੀਂ ਇਹਨਾਂ ਗੱਲਾਂ ਦੀ। ਦੂਜੀ ਗੱਲ ਇਹ ਹੈਗੀ, ਇਲਜ਼ਾਮ ਲਾਇਆ ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਨੇ ਨਵਜੋਤ ਸਿੰਘ ਸਿੱਧੂ ਨੂੰ ਬਚਾਇਆ, ਮੈਂ ਕਹਿੰਦਾ ਸਾਰੀ ਕਾਂਗਰਸ ਨੇ ਬਚਾਇਆ, ਸਾਰੀ ਕਾਂਗਰਸ ਨੇ ਬਚਾਇਆ, ਠੀਕ ਹੈ ਖਾਲਿਦ ਸਾਹਿਬ, ਹੁਣ ਇਹ ਬਿਆਨ ਕਿੱਥੇ ਜਾ ਕੇ ਆ ਗਿਆ? ਇਹਨਾਂ ਨੇ ਬਹੁਤ ਗੰਭੀਰ ਇਲਜ਼ਾਮ ਲਾ ਦਿੱਤੇ ਆ, ਪ੍ਰਿਯੰਕਾ ਗਾਂਧੀ ਤੇ ਰਾਹੁਲ ਗਾਂਧੀ ਸਣੇ ਸਾਰੀ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਬਚਾਇਆ, ਇਹਦਾ ਮਤਲਬ ਕੀ ਹੈ? ਇਹ ਇੱਕ ਪੋਲੀਟੀਕਲ ਬਿਆਨ ਤਾਂ ਹੋ ਸਕਦਾ, ਅਨਸਬਸਟੈਂਸ਼ੀਏਟਿਡ ਹੈ, ਜਿਹਦੇ ਪਿੱਛੇ ਕੋਈ ਇਫੈਕਟਸ ਤਾਂ ਨਹੀਂ ਹੈ, ਲੇਕਿਨ ਇਹ ਇਹਨਾਂ ਦੀ ਪਰਸੈਪਸ਼ਨ ਹੋ ਸਕਦੀ ਹੈ ਕਿ ਉਹਨਾਂ ਨੇ ਬਚਾਇਆ। ਲੇਕਿਨ ਥਰੂ ਆਊਟ ਜਿਸ ਵੇਲੇ ਤੋਂ ਨਵਜੋਤ ਸਿੰਘ ਸਿੱਧੂ ਪੋਲੀਟਿਕਸ ਦੇ ਵਿੱਚ ਆਏ ਹੈ, ਉਹ ਜ਼ਿਆਦਾ ਹੁਣ ਹੀ 2 ਸਾਲ ਨੂੰ ਛੱਡ ਕੇ ਪਹਿਲਾਂ ਤਾਂ ਸਾਰੇ BJP ਦੇ ਵਿੱਚ ਸੀਗੇ, ਔਰ BJP ਜਿਹੜੀ ਹੈਗੀ ਆ ਅਕਾਲੀ ਦਲ ਦੀ ਭਾਈਵਾਲ ਪਾਰਟੀ ਹੈ ਸ਼ੁਰੂ ਤੋਂ ਹੀ। ਇਸ ਕਰਕੇ ਕਾਂਗਰਸ ਨੇ ਬਚਾਇਆ, ਇਹ ਕੋਈ ਇੱਕ ਗੱਲ ਮੈਨੂੰ ਤਾਂ ਉਹ ਨਹੀਂ ਲੱਗੀ। ਮੈਂ ਦੱਸਦਾ ਜੀ, ਤੁਹਾਡੀ ਪਰਸੈਪਸ਼ਨ ਹੈ, ਠੀਕ ਹੈ, ਸੁਣ ਲਓ ਇੱਕ ਮਿੰਟ ਆ ਰਿਹਾ ਤੁਹਾਡੇ ਕੋਲ, ਇਹ ਤਾਂ ਇੱਕ ਡਿਫਰੈਂਟ ਇਸ਼ੂ ਹੈ, ਲੇਕਿਨ ਆਪਾਂ ਜਿਹੜਾ ਅੱਜ ਜਿਹੜਾ ਇਸ਼ੂ ਹੈਗਾ ਨਾ, ਅਗਰ ਆਪਾਂ ਇਸ ਇਸ਼ੂ ਤੋਂ ਪਰੇ ਹੁੰਦੇ ਹਾਂ ਤਾਂ ਇਹਦਾ ਮਤਲਬ ਹੈਗਾ ਆਪਣੀ ਡਾਇਰੈਕਟ ਡਿਸਕਸ਼ਨ ਕਿਤੇ ਹੋਰ ਚਲੀ ਜਾਏਗੀ। ਗੱਲ ਇਹ ਹੈਗੀ ਹੈ ਜਿਹੜੀ ਇਸ ਵੇਲੇ ਚੱਲ ਰਹੀ ਹੈ ਕਿ ਕਿਆ ਸਿੱਧੂ CM ਬਣਨਾ ਚਾਹੁੰਦਾ ਇਸ ਵਕਤ, ਕਿਆ ਸਿੱਧੂ ਵਾਕਈ ਕੈਪਟਨ ਨੂੰ ਚੈਲੇਂਜ ਕਰਨਾ ਚਾਹੁੰਦਾ, ਕਿਆ ਕੈਪਟਨ ਵਾਕਈ ਥਰੈਟਨ ਫੀਲ ਕਰਦਾ ਕਿ ਸਿੱਧੂ ਜਿਹੜਾ ਹੈਗਾ ਉਹਦੇ ਵਾਸਤੇ ਇੱਕ। ਮੈਂ ਤੁਹਾਨੂੰ 2 ਚੀਜ਼ਾਂ ਕਹਿਣਾ, ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ, ਇਹ ਗੱਲ ਮੈਂ ਪਹਿਲਾਂ ਵੀ ਕਹਿ ਚੁੱਕਿਆ, ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ CM ਔਰ ਜਾਂ ਪ੍ਰਾਈਮ ਮਿਨਿਸਟਰ ਜਿਹੜਾ ਹੈਗਾ ਉਹਦੇ ਨਾਲ ਮਿਲ ਕੇ ਹੀ ਸਾਰੇ ਮਿਨਿਸਟਰਾਂ ਨੂੰ ਚੱਲਣਾ ਪੈਂਦਾ ਹੈ। ਕੋਈ ਵੀ ਮਿਨਿਸਟਰ ਆਪਣੀ ਇੰਡੀਪੈਂਡੈਂਟ ਅਸਤਿਤਵ ਜਿਹੜਾ ਹੈਗਾ ਬਾਹਰ ਨਹੀਂ ਰੱਖ ਸਕਦਾ। ਕੈਬਨਿਟ ਦੇ ਅੰਦਰ ਕਿਤਨਾ ਮਰਜ਼ੀ ਡਿਸਕਸ਼ਨ ਕਰੋ, ਕਿਤਨਾ ਮਰਜ਼ੀ ਡਿਫਰੈਂਸਿਸ ਆਫ ਓਪੀਨੀਅਨ ਹੋਵੇ, ਲੇਕਿਨ ਬਾਹਰ ਜਿਹੜੀ ਹੈਗੀ ਆ ਆਵਾਜ਼ ਇੱਕ ਹੁੰਦੀ ਹੈ, ਪਾਰਲੀਮੈਂਟਰੀ ਡੈਮੋਕ੍ਰੇਸੀ ਦਾ ਅਸੂਲ ਹੈ। ਅਗਰ ਸਿੱਧੂ ਸਾਹਿਬ ਇਸ ਤਰੀਕੇ ਦੇ ਨਾਲ ਕੈਪਟਨ ਨੂੰ ਓਪਨਲੀ ਚੈਲੇਂਜ ਕਰਦੇ ਆ ਪਬਲਿਕ ਸਪੇਸ ਦੇ ਵਿੱਚ, ਤਾਂ ਪੋਲੀਟੀਕਲ ਪਾਰਟੀ ਨੂੰ ਵੀ ਸੋਚਣਾ ਪਊਗਾ ਔਰ ਕੈਪਟਨ ਸਾਹਿਬ ਨੂੰ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਸੋਚਣਾ ਪਊਗਾ ਕਿ ਕਿਆ ਐਸੇ ਮਿਨਿਸਟਰ ਨੂੰ ਨਾਲ ਲੈ ਕੇ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਵਿੱਚ ਚੱਲਿਆ ਜਾ ਸਕਦਾ ਜਾਂ ਨਹੀਂ ਚੱਲਿਆ ਜਾ ਸਕਦਾ। ਮੁਹੰਮਦ ਖਾਲਿਦ ਸਾਹਿਬ, ਤੁਹਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਖੁਦ ਇਹ ਸਾਰਾ ਫੈਸਲਾ ਕਰਨ ਦੇ ਸਮਰੱਥ ਹੈਗੇ ਆ? ਮੈਂ ਨਹੀਂ ਕਿਹਾ ਜੀ, ਦੇਖੋ ਕੈਪਟਨ ਦੀ ਸੇ ਜ਼ਰੂਰ ਹੋਏਗੀ, ਕੈਪਟਨ ਦੀ ਸੇ ਨੂੰ ਸੈਂਟਰ ਦੇ ਵਿੱਚ ਲੀਡਰਸ਼ਿਪ ਵੀ ਇਗਨੋਰ ਨਹੀਂ ਕਰ ਸਕਦੀ। ਸਾਹਿਬ 2-2-4 ਨਹੀਂ ਹੈ ਪੋਲਿਟਿਕਸ ਦੇ ਵਿੱਚ, 2-2-5 ਵੀ ਹੋ ਸਕਦੇ ਆ, 2-2-4.5 ਵੀ ਹੋ ਸਕਦੇ ਆ।
ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ 2002 ਤੋਂ ਲੈ ਕੇ 2007 ਤੱਕ, ਉਸ ਵੇਲੇ ਬੀਬੀ ਰਜਿੰਦਰ ਕੌਰ ਭੱਠਲ ਕੀ ਕਰਦੇ ਸੀਗੇ? ਦੋ ਮਹਿਕਮੇ ਸੀ ਇਹਨਾਂ ਕੋਲ ਵੱਡੇ, ਦੋ ਮਹਿਕਮੇ ਦੇ ਕੈਬਨਿਟ ਮਿਨਿਸਟਰ ਸੀਗੇ, ਕਾਫੀ ਵੱਡੇ ਮਹਿਕਮੇ ਸੀਗੇ ਉਹਨਾਂ ਕੋਲ। ਇਹਨਾਂ ਨੇ ਡਿਨਰ ਮੀਟਿੰਗ ਇੱਥੇ ਸ਼ਰੇਆਮ ਕਰਦੇ ਸੀਗੇ, ਫਿਰ ਦਿੱਲੀ ਜਾ ਕੇ ਡੇਰੇ ਲਾਈ ਰੱਖੇ। ਕਿੰਨਾ ਪਾਰਟੀ ਦਾ ਵਿਰੋਧ ਕੀਤਾ? ਇੱਦਾਂ ਆਟੋਮੈਟਿਕ ਨਹੀਂ ਹੈ ਵੀ ਸਿੱਧੂ ਸਾਹਿਬ ਨੇ ਕੋਈ ਗੱਲ ਕਹਿਤੀ ਤਾਂ ਸਿੱਧੂ ਸਾਹਿਬ ਦੇ ਐਕਸ਼ਨ ਹੋ ਜਾਏਗਾ। ਇੱਕੋ ਇੱਕ ਆਨੈਸਟ ਬੰਦਾ ਹੈਗਾ ਉਹਨਾਂ ਦੀ ਕੈਬਨਿਟ 'ਚ, ਹੋਰ ਵੀ ਹੈਗੇ ਆ। ਦੇਖੋ ਆਨੈਸਟੀ ਇੱਕ ਹੋਰ ਚੀਜ਼, ਆਨੈਸਟੀ ਇੱਕ ਡਿਫਰੈਂਟ ਚੀਜ਼, ਆਨੈਸਟੀ ਇੱਕ ਡਿਫਰੈਂਟ ਚੀਜ਼। ਅਸੀਂ ਆਨੈਸਟੀ ਨੂੰ ਚੈਲੰਜ ਨਹੀਂ ਕਰ ਰਹੇ, ਅਸੀਂ ਇੱਕ ਮਿੰਟ ਪਲੀਜ਼ ਸਾਰੇ ਸਾਹਿਬ, ਅਸੀਂ ਆਨੈਸਟੀ ਦੀ ਗੱਲ ਨਹੀਂ ਕਰ ਰਹੇ। ਨਹੀਂ ਨਹੀਂ ਇੱਕ ਮਿੰਟ, ਨਹੀਂ ਸੰਗੜਾ ਸਾਹਿਬ, ਖਾਲੀ ਸਾਹਿਬ ਜਿਹੜੀ ਗੱਲ ਕਰ ਰਿਹਾ, ਖਾਲੀ ਸਾਹਿਬ ਗੱਲ ਕਰ ਰਿਹਾ, ਆਨੈਸਟਲੀ ਉਹਨਾਂ ਦੀ ਆਨੈਸਟੀ ਦੇ ਸਵਾਲ ਨਹੀਂ ਚੁੱਕ ਰਹੇ। ਖਾਲੀ ਸਾਹਿਬ ਇਹ ਗੱਲ ਕਹਿ ਰਿਹਾ ਕਿ ਇੱਕ ਲੀਡਰਸ਼ਿਪ ਦੀ, ਲੀਡਰਸ਼ਿਪ ਤੇ ਕੁਐਸਚਨ ਕਰਨਾ ਔਖਾ। ਐਜ਼ ਅ ਮਿਨਿਸਟਰ ਉਹਨਾਂ ਦਾ ਕੰਡਕਟ ਕੀ ਹੈ? ਦੈਟ ਇਜ਼, ਉਹ ਤਾਂ ਠੀਕ ਹੈ, ਬਾਕੀ ਮੈਂ ਤਾਂ ਇਹ ਵੀ ਕਹਿੰਦਾ ਉਸ ਗੱਲ ਨੂੰ ਠੀਕ ਹੈ, ਅਸੀਂ ਉਹ ਡਿਸਕਸ ਕਰ ਰਹੇ ਹਾਂ। ਮੈਂ ਤਾਂ ਇਸ ਗੱਲ ਦੇ ਵੀ ਹੱਕ 'ਚ ਨਹੀਂ ਹੈ ਵੀ ਮਿੱਥ ਕੇ ਕਾਰਵਾਈ ਨਹੀਂ ਕਰਨੀ ਚਾਹੀਦੀ ਪਿਆ ਇਸ ਬੰਦੇ ਨੂੰ ਜ਼ਰੂਰ ਅੰਦਰ ਕਰੋ, ਮੈਂ ਉਹ ਤਾਂ ਗੱਲ ਮੈਰਿਟ 'ਤੇ ਹੀ ਹੋਣੀ ਚਾਹੀਦੀ ਹੈ। ਪਰ ਮੈਂ ਇਹ ਕਹਿੰਦਾ ਵੀ ਬਹੁਤ ਮਿਨਿਸਟਰਾਂ ਨਾਲ ਸਿੱਧੂ ਸਾਹਿਬ ਚੰਗੇ ਆ, ਸ਼੍ਰੋਮਣੀ ਅਕਾਲੀ ਦਲ ਵੀ ਉਹਨਾਂ ਦੇ ਮਗਰ ਹੱਥ ਧੋ ਕੇ ਪਿਆ ਹੋਇਆ। ਚਲੋ ਇੱਕ ਛੋਟਾ ਬ੍ਰੇਕ ਲੈਣਾ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਫਿਰ ਸਵਾਲ ਜਿਹੜੇ ਉਹ ਵੱਡੇ ਹੋ ਰਹੇ ਹੈਗੇ ਆ ਕਿ ਨਵਜੋਤ ਸਿੰਘ ਸਿੱਧੂ ਦਾ ਕੇਸ ਹੈ, ਉਸ ਕੇਸ ਤੋਂ ਲੈ ਕੇ ਹੁਣ ਜਿਹੜਾ ਬੇਅਦਬੀ ਵਾਲਾ ਕੇਸ ਹੈਗਾ, ਉਸ ਕੇਸ ਤੱਕ ਗੱਲ ਪਹੁੰਚੀ ਹੈਗੀ ਹੈ। ਸਵਾਲ ਨਵਜੋਤ ਕੌਰ ਸਿੱਧੂ ਨੂੰ ਜਦੋਂ ਟਿਕਟ ਨਹੀਂ ਮਿਲਦੀ ਹੈਗੀ, ਉਹ ਵੀ ਸਵਾਲ ਹੈਗਾ, ਉਹ ਸਵਾਲ ਸ਼ਾਇਦ ਪੁੱਛਿਆ ਨਹੀਂ ਜਾ ਰਿਹਾ ਹੈਗਾ, ਉਹ ਸਵਾਲ ਵੀ ਪੁੱਛਿਆ ਜਾਵੇਗਾ। ਨਵਜੋਤ ਕੌਰ ਸਿੱਧੂ ਦੀ ਵਜ੍ਹਾ ਕਰਕੇ ਸਾਰਾ ਕਲੇਸ਼ ਤਾਂ ਨਹੀਂ ਪਿਆ। ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਅਸੀਂ ਸਵਾਲ ਇੱਕੋ ਪੁੱਛ ਰਹੇ ਹਾਂ, 23 ਮਈ ਦੇ ਨਤੀਜਿਆਂ ਤੋਂ ਪਹਿਲਾਂ ਕਿਉਂ ਪਿਆ ਪੰਜਾਬ ਦੇ ਕੈਪਟਨ ਦਾ ਕਲੇਸ਼? ਸਦੇਵ ਸਿੰਘ ਰੋਪੜ, ਇੱਕ ਸਵਾਲ ਦਾ ਜਵਾਬ ਜ਼ਰੂਰ ਦਿਓ ਰੋਪੜ ਸਾਹਿਬ, ਹੁਣ ਘੁਮਾਈ ਹੋਣਾ। ਤਾਰਨੀ ਸਾਹਿਬ ਕਹਿ ਰਹੇ ਆ 25 ਸਾਲ ਕੇਸ ਚਲਾਇਆ ਗਿਆ, ਇਹਦਾ ਜਵਾਬ। ਦੇਖੋ ਗੱਲ ਇਹ ਹੈ ਜੀ, ਧਾਰਨੀ ਸਾਹਿਬ ਦੇ ਹੁਣ ਜੇ ਗੱਲ ਇਹ ਕਹਿੰਦੇ ਆ ਤਾਂ ਉਹ ਜਿਹੜੇ 25 ਸਾਲ ਦੀ ਉਹ ਗੱਲ ਕਰਦੇ ਆ, ਉਹ ਸਾਰੇ 25 ਸਾਲਾਂ 'ਚੋਂ ਮੈਕਸੀਮਮ ਟਾਈਮ ਜਿਹੜੇ ਹੈਗੇ ਆ, ਜਿਹੜੀ ਜਾਂ ਉੱਥੇ ਉਹ ਬਚੇ ਨੇ ਜਾਂ ਉਹਨਾਂ ਨੂੰ ਕਨਵਿਕਸ਼ਨ ਹੋਈ ਹੈ, ਉਹ BJP ਦੇ ਵਿੱਚ ਸੀਗੇ। ਇਸ ਕਰਕੇ ਉਹ 25 ਸਾਲ ਦੀ ਜਾਣਕਾਰੀ ਹੈ, ਕਿਉਂਕਿ ਉਹਨਾਂ ਦੇ ਭਾਈਵਾਲ ਨੇ, ਇਹਨਾਂ ਨੂੰ ਪਤਾ ਹੋਊਗਾ ਵੀ ਕਿਵੇਂ ਹੋਇਆ ਕਿਵੇਂ ਨਹੀਂ ਹੈ। 25 ਸਾਲ ਖਾਰਜ ਕਰਦੇ ਹੋ? ਨਹੀਂ, ਅਸੀਂ ਤਾਂ ਦੇਖੋ ਅਸੀਂ ਤਾਂ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਡਿਪਲੋਮੈਟ ਚੱਲਦੇ ਪਤਾ, ਸਿੱਧੂ ਸਾਹਿਬ ਦੇ ਨਾਲ ਵੀ ਨਹੀਂ ਖੜਨਾ ਚਾਹੁੰਦੇ ਤੁਸੀਂ, ਕਿਸੇ ਜਗ੍ਹਾ ਦੇ ਨਾਲ ਖੜ ਜਾਣਾ? ਅਸੀਂ ਵਿਸ਼ਵਾਸ ਰੱਖਦੇ ਹਾਂ, ਜਿਹੜਾ ਕਾਨੂੰਨ ਜਿਹੜੀਆਂ ਕੋਰਟਾਂ ਦਾ ਸੀਗਾ, ਚਾਹੇ ਉਹ ਲੋਅਰ ਕੋਰਟ ਸੀ, ਚਾਹੇ ਉਹ ਫਿਰ ਹਾਈ ਕੋਰਟ ਸੀ, ਚਾਹੇ ਸੁਪਰੀਮ ਕੋਰਟ ਸੀ, ਫਿਰ ਚਾਹੇ ਰਿਵਿਊ ਪਟੀਸ਼ਨ ਹੈ, ਆਹ ਸਾਰਾ ਪ੍ਰੋਸੈਸ ਚੱਲਿਆ, ਉਹਦੇ 'ਚ ਟਾਈਮ ਲੱਗਿਆ। ਹਾਂ, ਇਹ ਕਹਿੰਦੇ ਨੇ, ਹੋ ਸਕਦਾ ਇਹਨਾਂ ਦੀ ਗਲਤ ਸੱਚਾਈ ਹੋਵੇ, ਕਿਉਂਕਿ ਅੰਦਰ ਉਹਨਾਂ ਦੇ ਭਾਈਵਾਲ ਨੇ ਉਹਨੂੰ ਪਤਾ ਹੋਊਗਾ। ਰੋਪੜ ਸਾਹਿਬ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ, ਕਾਂਗਰਸ ਹੁਣ ਕੀ ਚਾਹੁੰਦੀ ਹੈ? ਸਿੱਧੂ ਸਾਹਿਬ 'ਤੇ ਕਾਰਵਾਈ ਕੀ ਹੋਣੀ ਚਾਹੀਦੀ ਹੈ? ਨਹੀਂ ਦੇਖੋ, ਇਹਦੇ ਵਿੱਚ ਗੱਲ ਇਹ ਹੈ ਵੀ ਨਾ ਤਾਂ ਅਸੀਂ ਇਹਦੇ ਵਿੱਚ ਕੋਈ ਦਖਲ ਦੇ ਸਕਦੇ ਹਾਂ। ਇਹ ਆਲਰੇਡੀ ਹਾਈ ਕਮਾਂਡ ਨੇ ਨੋਟਿਸ ਲਿਆ ਇਸ ਗੱਲ ਦਾ, ਕਿਉਂਕਿ ਉੱਥੇ ਪ੍ਰਿੰਕਾ ਗਾਂਧੀ ਸੀ ਜਿੱਥੇ ਉਹ ਬੋਲੇ ਸਿੱਧੂ ਸਾਹਿਬ, ਔਰ ਉਹ ਇਲੈਕਸ਼ਨ ਤੋਂ ਸਿਰਫ 2 ਦਿਨ ਪਹਿਲਾਂ ਬੋਲੇ, ਉਹ ਬੜਾ ਘਾਤਕ ਸੀਗਾ ਪਾਰਟੀ ਵਾਸਤੇ। ਠੀਕ ਹੈ, ਉਹਦਾ ਇਫੈਕਟ ਇਲੈਕਸ਼ਨ ਦੇ ਉੱਤੇ ਪੈਂਦਾ, ਵਿਰੋਧੀਆਂ ਨੂੰ ਕਹਿਣ ਦੀ ਗੱਲ ਮਿਲੀ, ਮੌਕਾ ਮਿਲਿਆ ਵਿਰੋਧੀਆਂ ਨੂੰ, ਇੱਕ ਇਸ਼ੂ ਮਿਲਿਆ। ਇਸ ਕਰਕੇ ਇਹ ਜਿਹੜਾ ਫੈਸਲੇ ਲੈਣੇ ਹੁੰਦੇ ਨੇ, ਉਹ ਆਲ ਜਿਹੜਾ ਲੈਣਾ ਹੈਗਾ ਸਾਡੇ ਹਾਈ ਕਮਾਂਡ ਦੇ ਲੈਣੇ ਆ, ਉਹਦੇ ਵਿੱਚ ਅਸੀਂ ਕੀ ਕੁਛ ਨਹੀਂ ਉਹਦੇ 'ਚ ਕਰਨਾ ਹੁੰਦਾ, ਉਹ ਹਾਈ ਕਮਾਂਡ ਨੇ ਆਲਰੇਡੀ ਨੋਟਿਸ ਲਿਆ ਹੈਗਾ, ਉਹਨੂੰ ਕੀ ਉਹਦੇ 'ਚ ਕਰਦੇ ਆ ਕੀ ਨਹੀਂ ਕਰਦੇ, ਇਹ ਉਹਨਾਂ ਦੀ ਵਿਜ਼ਡਮ ਆ। ਖਾਲਿਦ ਸਾਹਿਬ, ਪਾਰਟੀ ਨੂੰ ਕੋਈ ਕਾਰਵਾਈ ਕਰਨੀ ਚਾਹੀਦੀ ਨੇ ਉਸ ਸਿੱਧੂ 'ਤੇ? ਦੇਖੋ, ਅਗਰ ਪਾਰਟੀ ਇਹ ਮਹਿਸੂਸ ਕਰਦੀ ਹੈ ਕਿਸੇ ਵੀ ਲੀਡਰ ਦੇ ਬਾਰੇ ਕਿ ਉਹਦੀਆਂ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਤੋਂ ਪਾਰਟੀ ਨੂੰ ਨੁਕਸਾਨ ਹੋਇਆ ਜਾਂ ਹੋ ਰਿਹਾ ਜਾਂ ਹੋ ਸਕਦਾ, ਤਾਂ ਪਾਰਟੀ ਡੈਫੀਨੇਟਲੀ ਇੰਟਰਵੀਨ ਕਰਦੀ ਹੈ, ਔਰ ਇੰਟਰਵੀਨ ਕਰਨਾ ਵੀ ਚਾਹੀਦਾ। ਪਾਰਟੀ ਨੇ ਲੋਕ ਜਿਹੜੇ ਕੇਡਰ ਹੁੰਦਾ ਜਾਂ ਜਿਹੜੇ ਲੀਡਰ ਹੁੰਦੇ ਆ, ਉਹਨਾਂ ਨੂੰ ਡਿਸਿਪਲਿਨ 'ਚ ਵੀ ਰੱਖਣਾ ਹੁੰਦਾ। ਅਗਰ ਕੋਈ ਚੀਜ਼, ਦੇਖੋ ਥੋੜ੍ਹਾ ਬਹੁਤਾ ਚੱਲ ਜਾਂਦਾ, ਲੇਕਿਨ ਅਗਰ ਇੱਦਾਂ ਲੱਗੇ ਕਿ ਹੱਦ ਤੋਂ ਬਾਹਰ ਹੋ ਰਹੀ ਹੈ, ਕਿ ਰੈੱਡ ਲਾਈਨ ਕ੍ਰੋਸ ਕੀਤੀ ਜਾ ਰਹੀ ਹੈ, ਤਾਂ ਨੈਚੁਰਲੀ ਪਾਰਟੀ ਜਿਹੜੀ ਹੈਗੀ ਹੈ ਇੰਟਰਵੀਨ ਕਰਦੀ ਹੈ, ਔਰ ਕਰਨਾ ਚਾਹੀਦਾ। ਔਰ ਅਗਰ ਪਾਰਟੀ ਇਸ ਸਿਚੁਏਸ਼ਨ ਦੇ ਵਿੱਚ ਵੀ, ਜਿਵੇਂ ਕਿ ਉਹਨਾਂ ਨੇ ਕੋਗਨੀਜੈਂਸ ਲੈਤੀ ਵੀ ਹੈ, ਔਰ ਕੈਪਟਨ ਸਾਹਿਬ ਨੇ ਕਿਹਾ ਵੀ ਹੈ ਕਿ ਅਖਬਾਰਾਂ 'ਚ ਆਇਆ ਕਿ ਸੈਂਟਰਲ ਲੀਡਰਸ਼ਿਪ ਨੇ ਇਹਦੀ ਉਹ ਲੈਤੀ ਹੈ, ਤਾਂ ਕਾਰਵਾਈ ਹੋ ਵੀ ਸਕਦੀ ਹੈ। ਲੇਕਿਨ ਮੈਨੂੰ ਲੱਗਦਾ ਕਿ ਕਾਰਵਾਈ ਨਹੀਂ ਹੋਏਗੀ, ਇਹ ਮਾਮਲਾ ਜਿਹੜਾ ਹੈਗਾ ਇਹ ਸੁਲਝਾ ਲਿੱਤਾ ਜਾਊਗਾ। ਖਾਲਿਦ ਸਾਹਿਬ, ਇੱਕ ਕਾਂਗਰਸ ਵਿੱਚ ਇਹ ਗੱਲ ਕਹੀ ਜਾਂਦੀ ਹੈ ਅਮੂਮਨ ਤੌਰ 'ਤੇ, ਤੁਸੀਂ ਜ਼ਿਆਦਾ ਜਾਣਕਾਰ ਹੋ ਇਸ ਚੀਜ਼ ਦੇ, ਵੀ ਕਾਂਗਰਸ 2 ਲੀਡਰਾਂ ਨੂੰ ਐਂ ਲੈ ਕੇ ਚੱਲਦੀ ਹੈ ਨਾਲ, ਇੱਦਾਂ ਤਾਂ ਨਹੀਂ ਕਿਤੇ? ਦੇਖੋ, ਇੱਦਾਂ ਹੈਗਾ, ਕਾਂਗਰਸ ਇਸ ਵੇਲੇ ਉਸ ਸਥਿਤੀ ਦੇ ਵਿੱਚ ਨਹੀਂ ਹੈ, ਉਸ ਸਥਿਤੀ ਦੇ ਵਿੱਚ ਇੰਦਰਾ ਗਾਂਧੀ ਦੇ ਟਾਈਮ ਹੁੰਦੀ ਸੀਗੀ, ਅੱਜ ਉਹ ਸਥਿਤੀ ਨਹੀਂ ਹੈ। ਅੱਜ ਤਾਂ ਕਾਂਗਰਸ ਨੂੰ ਆਪਣੇ ਆਪ ਨੂੰ ਖੜ੍ਹੇ ਕਰਨ ਦੇ ਵਿੱਚ ਹੀ ਬਹੁਤ ਜ਼ਿਆਦਾ ਜਿਹੜਾ ਹੈਗਾ ਟਾਈਮ ਲੱਗ ਰਿਹਾ, ਔਰ ਬਹੁਤ ਜ਼ਿਆਦਾ ਜਿਹੜਾ ਹੈਗਾ ਮਿਹਨਤ ਕਰਨ ਦੀ ਲੋੜ ਹੈ। ਸੰਗੇੜਾ ਸਾਹਿਬ, ਤੁਹਾਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਬੇਅਦਬੀ ਦੇ ਮੁੱਦੇ 'ਤੇ ਜ਼ਿਆਦਾ ਸੰਜੀਦਾ ਹੈਗੇ ਆ ਕੈਪਟਨ ਅਮਰਿੰਦਰ ਸਿੰਘ ਨਾਲੋਂ?
देखो मैं फिर गल कहनी तो फिर धारनी साहब ने फिर मेरे पिछे पै जाना वो गल वो पिछला केस कढ लिया जिहड़ा मैं सी तां केस दे विच किया ही नहीं कदी भी नहीं केस गलत आ जां सही आ जां किस तरह जो प्रोसीजर लीगल प्रोसीजर चलिया आ और उहदे विच मदद बीजेपी ने जां श्रोमणी अकाली दल ने कीती आ जदों नवजोत सिंह सिद्धू ने इस्तीफा दिता सी सजा हुण वेले बादल साहब ने बड़े बादल साहब ने कहा सी बहुत वधिया मुंडा आ एथिक्स ने इहदे विच मैनूं सुखबीर नालों भी प्यारा आ उहदी सिफत कीती सी उदों भी तो बाद भी गठजोड़ रहा बड़े वधिया रिलेशन से इन्हों के सो वो मतलब उस वेले दी गल्लां जिहड़ियां वो हुण मतलब सानू कही जांदे आ भी इदां मैं असीं तां मैरिट ते गल करदे आ मिथ के कार्रवाई करन दे हक च आम आदमी पार्टी नहीं हैगी जे किते किसी ने कहा भी नहीं बादल नूं फड़के अंदर कर दिओ फलाणे नूं फड़के अंदर असीं तां कहिंदे मैरिट ते केस दा निपटारा टाइम बाउंड होना चाहिए आ डिले दे नाल ही सारा कुछ हुंदा आ डिले करके ही सारे केस जिहड़े सबूत नष्ट हुंदे आ इसे तरह ही केस रुल रहा मैं धारनी साहब नूं एक गल पुछनी चाहुंदा वो तां तुसीं 25 साल कही जांदे आ सदा प्रकाश सिंह बादल ते होरां दे उपर करप्शन दे केस दर्ज होए सीगे टैक्नीकल रीजन से वकीलों की टीम ने हाँ जी उन्होंने बाद चो सब तो बड़ा वकील भी बनाया गया सरकार के जो सरकार बनी 5 साल केस मैरिट से लगने नहीं दिता कदे जी यदि फलानी परमिशन है नहीं कदे जी यदि आह डिपार्टमेंट की परमिशन नहीं है 5 साल इदा ही टपाते उस तो बाद श्रोमणी अकाली दल की सरकार आ गई बाद च गवाह मुकराते ये देखो कानून दियाँ चारा जोईया जड़िया है वह लकूना है जां लूप होल्स है वह एक फायदा उठा के बरी हो जाता है तो वह किसी होर का कसूर नहीं है ना ही ਇਹ ਸਿਸਟਮ ਦਾ ਕਸੂਰ ਹੈ ਉਹ ਕਸੂਰ ਕਾਨੂੰਨ ਨੂੰ ਸੋਧਿਆ ਜਾ ਸਕਦਾ ਹੈ ਠੀਕ ਹੈ ਜੀ ਡਿਲੇ ਹੈਗੀ ਆ ਇਹ ਗੱਲਾਂ ਔਨ ਮੈਰਿਟ ਨੇ ਸਪਸ਼ਟ ਨੇ ਗੱਲਾਂ ਹੈਗੀਆਂ ਠੀਕ ਹੈ ਮੈਂ ਇਹਦਾ ਜਵਾਬ ਦੇ ਦਾਂ ਬੋਲੋ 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 ਜੇ ਤਾਂ ਬਾਦਲ ਸਾਹਿਬ ਨੇ ਲਕੂਨੇ ਲੈ ਲਏ ਜਾਂ ਜਿਹੜੀਆਂ ਕਾਨੂੰਨ ਦੀਆਂ ਜਿਹੜੇ ਹੈਗੇ ਆ ਕੋਈ ਵੀ ਮਤਲਬ ਇਸ ਤਰ੍ਹਾਂ ਦੇ ਜਿੱਥੇ ਉਹਨਾਂ ਨੂੰ ਬੈਨੀਫਿਟ ਮਿਲਦਾ ਹੋਵੇ ਤਾਂ ਗਲਤ ਹੈਗਾ ਦੂਜੀ ਗੱਲ ਜਿਹਦੇ ਲਈ ਸਪੈਸ਼ਲ ਤੁਸੀਂ ਬੋਲ ਰਹੇ ਹੋ ਖਾਸ ਤੌਰ 'ਤੇ ਅੱਜ ਆਮ ਆਦਮੀ ਪਾਰਟੀ ਜਿਹੜਾ ਕੁਛ ਵੀ ਜੇ ਸਿੱਧੂ ਸਾਹਿਬ ਦੀ ਗੱਲ ਚੱਕਦੇ ਆ ਤਾਂ ਤੁਸੀਂ ਸਿੱਧੂ ਸਾਹਿਬ ਨੂੰ ਓਨੈਸਟੀ ਦਾ ਉਹ ਦੇ ਰਹੇ ਆ ਜੇ ਇੱਕ ਮਿੰਟ ਠਹਿਰੋ ਹੁਣ ਜੇ ਸਿੱਧੂ ਸਾਹਿਬ ਸਿੱਟ ਗੱਲ ਕਰ ਰਹੇ ਵੀ ਸਿੱਟ ਵੀ ਤੁਸੀਂ ਅਦਾਲਤ ਵੀ ਤੁਸੀਂ ਫੈਸਲਾ ਵੀ ਤੁਸੀਂ ਲੈਣਾ ਪੁਲਿਸ ਵੀ ਤੁਸੀਂ ਸਾਰਾ ਕੁਛ ਤੁਸੀਂ ਫਿਰ ਤੁਸੀਂ ਗੱਲ ਨਹੀਂ ਕਰਦੇ ਹੈਗੇ ਵੀ ਕੋਰਟ ਜਿਹੜਾ ਹੈਗਾ ਕੋਰਸ ਜਿਹੜਾ ਸਿੱਧੂ ਸਾਹਿਬ ਹਮੇਸ਼ਾ ਹੀ ਇਸ ਤਰ੍ਹਾਂ ਬੋਲੇ ਆ ਅਸੀਂ ਹਮੇਸ਼ਾ ਇਹੀ ਗੱਲ ਕਹੀ ਆ ਕਿ ਜੇ ਬੇਅਦਬੀ ਦੇ ਉੱਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਬੰਦੇ ਦਾ ਨਾਂ ਆਉਂਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਜਿਹਦੇ ਖਿਲਾਫ ਬੇਅਦਬੀ ਦੇ ਮੁੱਦੇ ਤੇ ਬੇਅਦਬੀ ਦੇ ਮੁੱਦੇ ਇੱਕ ਸਵਾਲ ਤਾਂ ਲੈ ਲਓ ਬੇਅਦਬੀ ਦੇ ਮੁੱਦੇ ਤੇ ਕੈਪਟਨ ਅਮਰਿੰਦਰ ਸਿੰਘ ਤੁਹਾਡੇ ਖਿਲਾਫ ਹੈ ਨਵਜੋਤ ਸਿੰਘ ਸਿੱਧੂ ਤੁਹਾਡੇ ਖਿਲਾਫ ਹੈ ਨਹੀਂ ਸਾਨੂੰ ਸਾਡੇ ਖਿਲਾਫ ਕੌਣ ਹੈ ਸਾਡੇ ਖਿਲਾਫ ਕੋਈ ਵੀ ਨਹੀਂ ਹੋ ਸਕਦਾ ਜੇ ਅਸੀਂ ਕਾਨੂੰਨੀ ਪ੍ਰਤੀਕਿਰਿਆ ਦੇ ਵਿੱਚ ਕਰਾਂਗੇ ਤਾਂ ਕਾਨੂੰਨ ਸਾਡੇ ਖਿਲਾਫ ਹੈ ਕੈਪਟਨ ਨਹੀਂ ਜ਼ਿਆਦਾ ਵੱਡੀ ਸਿਆਸਤ ਇੱਕ ਮਿੰਟ ਜ਼ਿਆਦਾ ਵੱਡੀ ਸਿਆਸਤ ਕੌਣ ਕਰਦਾ ਪਿਆ ਕੈਪਟਨ ਅਮਰਿੰਦਰ ਸਿੰਘ ਜਾਂ ਨਵਜੋਤ ਸਿੱਧੂ ਬਿਲਕੁਲ ਕੋਈ ਸਿਆਸਤ ਵਾਲੀ ਗੱਲ ਹੀ ਹੈ ਨਹੀਂ ਤੁਸੀਂ ਆਪ ਕਹਿੰਦੇ ਸਿਆਸਤ ਕਰਦਾ ਕਾਂਗਰਸ ਸਿਆਸਤ ਕਰਦੀ ਹੈ ਅੱਜ ਕਰਿਓ ਫਿਰ ਕੇਪੀ ਜੀ ਧਾਰਨੀ ਦਾ ਸਵਾਲ ਬੜਾ ਸਿੰਪਲ ਆ ਨਹੀਂ ਧਾਰਨੀ ਦਾ ਸਵਾਲ ਦਾ ਜਵਾਬ ਦਿਆ ਕਰੋ ਜਵਾਬ ਦੇ ਕੈਪਟਨ ਅਮਰਿੰਦਰ ਸਿੰਘ ਜ਼ਿਆਦਾ ਵੱਡੀ ਸਿਆਸਤ ਕਰਦੇ ਹੋਏ ਕੋਈ ਸਿਆਸਤ ਨਹੀਂ ਕਰ ਰਿਹਾ ਹੈਗਾ ਬਿਲਕੁਲ ਨਹੀਂ ਹੈਗਾ ਇਹਦੇ ਤੇ ਕਾਨੂੰਨ ਦੀ ਜਿਹੜੀ ਪ੍ਰਤੀਕਿਰਿਆ ਹੈਗੀ ਆ ਇਹਦੇ ਤੇ ਇਕੱਲਾ ਕੁਐਸਚਨ ਰੱਖ ਲਿਓ ਕਿਸੇ ਦਿਨ ਮੈਂ ਸਾਰੀ ਚੀਜ਼ ਇੱਕ ਇੱਕ ਦਿਖਾਊਂਗਾ ਵੀ ਇਹਦੇ ਵਿੱਚ ਲੀਗਲੀ ਕੀ ਹੈਗਾ ਦੂਜੀ ਗੱਲ ਖਾਲਿਦ ਸਾਹਿਬ ਨੇ ਗੱਲ ਕਰੀ ਆ ਵੀ ਜਦੋਂ ਕੋਈ ਬੰਦਾ ਰੈੱਡ ਲਾਈਨ ਕ੍ਰੋਸ ਕਰ ਜਾਂਦਾ ਉਹਦੇ ਖਿਲਾਫ਼ ਕਾਰਵਾਈ ਹੁੰਦੀ ਆ ਸਿੱਧਾ ਉਹ ਕਹਿ ਰਿਹਾ ਵੀ ਕੌਣ ਕੈਪਟਨ ਮੇਰਾ ਕੋਈ ਕੈਪਟਨ ਨਹੀਂ ਮੈਂ ਕਿਸੇ ਕੈਪਟਨ ਨੂੰ ਨਹੀਂ ਜਾਣਦਾ ਉਦੋਂ ਕਾਰਵਾਈ ਨਹੀਂ ਹੋਈ ਦੋਵੇਂ ਜਣੇ ਅੰਦਰ ਬੈਠ ਕੇ ਗੁੜ ਭੰਨ ਕੇ ਦੋਹਾਂ ਨੇ ਖਾ ਲਿਆ ਅੱਜ ਵੀ ਆਹੀ ਕੁਛ ਹੋਣਾ ਸਾਰੇ ਜਿਹੜੇ ਹੈਗੇ ਚੂਹੇ ਬਿੱਲੀ ਦਾ ਖੇਡ ਖੇਡ ਰਹੇ ਆ ਪਤਾ ਦਿਖਦਾ ਇੱਕ ਕਾਂਗਰਸ ਨੂੰ ਕਿ ਸਾਡੀ ਹਾਰ ਹੋ ਰਹੀ ਹੈ ਬੁਰੀ ਤਰ੍ਹਾਂ ਫੇਲ ਹੋ ਰਹੇ ਆ ਪੰਜਾਬ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਤਾਂ ਇੱਕ ਦੂਏ ਨੂੰ ਦੇ ਸਿਰ ਤੇ ਭਾਂਡੇ ਭੰਨ ਰਹੇ ਆ ਠੀਕ ਹੈ ਸਦੇ ਸਿੰਘ ਰੋਪੜ ਕੋਈ ਕਮੈਂਟ ਕਰਨਾ ਚਾਹੋਗੇ ਲਾਸਟ ਤੇ ਤੁਸੀਂ ਨਹੀਂ ਦੇਖੋ ਕਮੈਂਟ ਮੇਰਾ ਤਾਂ ਇਹੀ ਹੈ ਧਾਰਨੀ ਸਾਹਿਬ ਆਪਣੇ ਖਾਲੀ ਪਲਾਓ ਪਕਾ ਰਹੇ ਨੇ 23 ਤਰੀਕ ਨੂੰ ਜਿਹੜੀ ਪਤਾ ਲੱਗ ਜਾਊਗਾ ਵੀ ਕਿਹੜੇ ਜਿੱਤ ਕਿੰਨੀਆਂ ਸੀਟਾਂ ਜਿੱਤੀਆਂ ਕਿਹਨੇ ਕਿੰਨੀਆਂ ਜਿੱਤ ਮੁਹੰਮਦ ਕਾਲੀ ਸਾਹਿਬ ਮੁਹੰਮਦ ਕਾਲੀ ਇਸ ਕਰਕੇ ਤੁਸੀਂ ਨਹੀਂ ਨਹੀਂ ਇਕੱਲੇ ਹੀ ਪਕਾ ਪਲਾ ਰਹੇ ਹੋ ਪੰਜਾਬ 'ਚ ਜੇ ਤੁਸੀਂ ਐਗਜ਼ਿਟ ਪੋਲ ਨੂੰ ਮੰਨਦੇ ਤਾਂ ਪੰਜਾਬ 'ਚ ਸਾਰੇ ਉਹਨੂੰ ਜ਼ਿਆਦਾ ਦਿੰਦੇ ਆ ਇਸ ਕਰਕੇ ਇਹਨਾਂ ਦਾ ਗੱਲਾਂ ਦੇ ਵਿੱਚ ਕੋਈ ਉਹ ਨਹੀਂ ਉਹਦੇ ਨਾਲ ਤੁਹਾਡਾ ਪੀਐਮ ਬਣ ਜੂ ਨਹੀਂ ਪੀਐਮ ਗੱਲ ਤੁਸੀਂ ਆਪਦਾ ਸੀਐਮ ਦੀ ਗੱਲ ਕਰੋ ਤੁਸੀਂ ਪੀਐਮ ਬਣ ਰਹੇ ਤੁਹਾਡਾ ਕਿਤੇ ਪੀਐਮ ਬਣਨਾ ਨਾ ਬਣਾਇਆ ਤੁਸੀਂ ਤਾਂ ਉੱਥੇ ਜਿਹੜੀ ਗੱਲ ਹੈ ਕਿ ਮਿਨਿਸਟਰੀ ਲੈਣੀ ਹੈ ਉਹ ਜੇ ਤੁਹਾਨੂੰ ਇਤਕੀ ਲੱਗਾ ਵੀ ਬਠਿੰਡਾ ਹਾਰ ਜਾ ਕੇ ਵੀ ਸ਼ਾਇਦ ਫੈਮਿਲੀ 'ਚ ਰਹਿ ਜਾਏ ਸੁਖਬੀਰ ਲੜਾ ਲਿਆ ਚਲੋ ਇੱਕ ਮਿੰਟ ਮੁਹੰਮਦ ਖਾਲਿਦ ਸਾਹਿਬ ਲਾਸਟ ਸਵਾਲ ਤੁਹਾਡੇ ਤੋਂ ਲੈਣਾ ਮੁਹੰਮਦ ਖਾਲਿਦ ਸਾਹਿਬ ਜੀ ਫਿਲਹਾਲ ਜੋ ਮੌਜੂਦਾ ਸਥਿਤੀ ਹੈਗੀ ਆ ਕਈ ਦਹਾਕਿਆਂ ਤੋਂ ਕੈਪਟਨ ਅਤੇ ਬਾਦਲ ਪਰਿਵਾਰ ਤੋਂ ਇਲਾਵਾ ਜਿਹੜਾ ਵੀ ਮੁੱਖ ਮੰਤਰੀ ਦੀ ਮੰਗ ਕਰੂਗਾ ਉਹਦੇ ਖਿਲਾਫ਼ ਸਾਰੀਆਂ ਪਾਰਟੀਆਂ ਇਕਜੁੱਟ ਹੋ ਜਾਣਗੀਆਂ ਇਹਦਾ ਮਤਲਬ ਇਹ ਤਾਂ ਨਹੀਂ ਬਣਦਾ ਪਿਆ ਕਿਸੇ ਹੋਰ ਨੂੰ ਹੱਕ ਹੀ ਨਹੀਂ ਹੈਗਾ ਮੁੱਖ ਮੰਤਰੀ ਬਣਨ ਦਾ ਦੇਖੋ ਮੈਂ ਤੁਹਾਨੂੰ ਦੱਸਦਾ ਕਿ ਕਾਂਗਰਸ ਦੇ ਵਿੱਚ ਅਗਰ ਆਪਾਂ ਦੇਖੀਏ ਤਾਂ ਦੋ ਜਿਹੜੇ ਹੈਗੇ ਬੰਦੇ ਉਹ ਅਗਲੇ
ਦਿਨਾਂ ਦੇ ਵਿੱਚ ਇੱਕ ਇੰਪੋਰਟੈਂਟ ਰੋਲ ਪਲੇ ਕਰ ਸਕਦੇ ਹਾਂ ਕਾਂਗਰਸ ਦੇ ਵਿੱਚ, ਅਗਰ ਉਹ ਧਿਆਨ ਨਾਲ ਚੱਲਣ, ਇੱਕ ਨਵਜੋਤ ਸਿੱਧੂ ਔਰ ਦੂਸਰੇ ਮਨਪ੍ਰੀਤ ਬਾਦਲ ਆਉਣ ਵਾਲੇ ਦਿਨਾਂ ਦੇ ਵਿੱਚ, ਅਗਰ ਇਹ ਕਿਉਂਕਿ ਦੇਖੋ ਆਪਾਂ ਇਸ ਫਿਰ ਉਹਨਾਂ ਚ ਬਾਦਲ ਪਰਿਵਾਰ ਆ ਗਿਆ, ਮੈਂ ਤਾਂ ਖਾਲਸਾ ਫਿਰ ਬਾਦਲ ਪਰਿਵਾਰ ਆ ਗਿਆ, ਪਰਿਵਾਰ ਆ ਗਿਆ ਲੇਕਿਨ ਉਹ ਇੱਕ ਡਿਫਰੈਂਟ ਪਰਿਵਾਰ ਹੁਣ ਬਣ ਗਿਆ। ਸੁਖਜਿੰਦਰ ਰੰਧਾਵਾ ਵੀ ਹੈਗਾ, ਉਹ ਵੀ ਓਨੈਸਟ ਮੰਤਰੀ ਨੇ। ਮੈਂ ਤੁਹਾਨੂੰ ਦੱਸਦਾ, ਸੁਖ ਸਰਕਾਰੀਆ ਵੀ ਓਨੈਸਟ ਵਿਅਕਤੀ ਨੇ, ਹੋਰ ਬਥੇਰੇ ਹੈਗੇ ਜਿਹੜੇ। ਮੈਂ ਤੁਹਾਨੂੰ ਦੱਸਦਾ, ਬਾਜਵਾ ਸਾਹਿਬ ਛੱਡਤੇ ਇਹਨਾਂ ਨੇ, ਜਿਹੜੀ ਫੰਕਸ਼ਨਿੰਗ, ਇੱਕ ਵਾਰ ਪਲੀਜ਼, ਜਿਹੜੀ ਫੰਕਸ਼ਨਿੰਗ ਹੈ ਨਾ ਇਸ ਵੇਲੇ ਸਰਕਾਰ ਦੀ, ਜਿਸ ਤਰੀਕੇ ਦੇ ਨਾਲ ਸਰਕਾਰ ਆਈ ਸੀਗੀ 77 ਸੀਟਾਂ ਲੈ ਕੇ ਔਰ ਲੱਗਦਾ ਥਾ ਵੀ ਬਹੁਤ ਕੰਮ ਕਰੇਗੀ, ਉਹ ਸਲੋ ਹੈ ਕੰਮ ਕਰਨ ਦੇ ਵਿੱਚ ਉਹਨੂੰ। ਅੱਛਾ, ਦੂਸਰੀ ਗੱਲ ਹੈਗੀ ਹੈ ਵੀ ਕਾਂਗਰਸ ਦੇ ਵਿੱਚ ਇੱਕ ਨਾ ਗੈਪ ਆ ਗਿਆ ਲੀਡਰਸ਼ਿਪ ਦੇ ਵਿੱਚ, ਜਿਹੜੇ ਹੰਢੇ ਹੋਏ ਲੀਡਰ ਸੀਗੇ ਉਹ ਜਾਂ ਤਾਂ ਹਾਰ ਗਏ ਜਾਂ ਉਹ ਸਿਆਸਤ ਤੋਂ ਦੂਰ ਹੋ ਗਿਆ ਜਾਂ ਬੁਢਾਪਾ ਆ ਗਿਆ ਚਲੇ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਨਵੀਂ ਲੀਡਰਸ਼ਿਪ ਕ੍ਰੀਏਟ ਕਰਨੀ ਜਿਹੜੀ ਕਾਂਗਰਸ ਦੇ ਵਿੱਚ ਪੰਜਾਬ ਦੇ ਵਿੱਚ, ਉਹਦੇ ਵਿੱਚ ਨਵਜੋਤ ਸਿੱਧੂ ਅਗਰ ਕਾਂਗਰਸ ਦੇ ਵਿੱਚ ਰਹਿੰਦੇ ਆ, ਟਿੱਕ ਕੇ ਰਹਿੰਦੇ ਆ, ਔਰ ਮਨਪ੍ਰੀਤ ਬਾਦਲ, ਇਹਨਾਂ ਦਾ ਰੋਲ ਬੜਾ ਇੰਪੋਰਟੈਂਟ ਮੈਂ ਆਉਣ ਵਾਲੇ ਦਿਨਾਂ 'ਚ ਦੇਖਦਾ। ਕੈਪਟਨ ਅਮਰਿੰਦਰ ਸਿੰਘ ਨੂੰ ਖਤਰਾ ਨਹੀਂ ਇਸ ਵੇਲੇ? ਕੋਈ ਖਤਰਾ ਨਹੀਂ ਇਸ ਵੇਲੇ, ਕੋਈ ਖਤਰਾ ਨਹੀਂ। ਚਲੋ, ਬਹੁਤ ਧੰਨਵਾਦ ਮੁਹੰਮਦ ਖਾਲਿਦ ਤੁਹਾਡਾ, ਸੁਦੇਸ਼ ਰੋਪੜ ਤੁਹਾਡਾ, ਬਹੁਤ ਧੰਨਵਾਦ ਤਾਰਨੀ ਸਾਹਿਬ ਤੁਹਾਡਾ, ਬਹੁਤ ਧੰਨਵਾਦ ਜਗਤਾਰ ਸਿੰਘ ਗੇੜਾ ਤੁਹਾਡਾ, ਬਹੁਤ ਧੰਨਵਾਦ ਭਾਰਤੀ ਜਨਤਾ ਪਾਰਟੀ ਦੇ ਨੁਮਾਇੰਦੇ ਪਹੁੰਚ ਸਕੇ ਉਹਨਾਂ ਦਾ ਵੀ ਧੰਨਵਾਦ। ਦੋ ਪਟਿਆਲਵੀਆਂ ਦਾ ਪੋਲੀਟੀਕਲ ਪੁਆੜਾ ਕੀ ਹੈਗਾ, ਇਹ 23 ਤੋਂ ਬਾਅਦ ਹੋਰ ਸਾਫ਼ ਹੋ ਜਾਵੇਗਾ, ਪਰ ਫਿਲਹਾਲ ਮੁਹੰਮਦ ਖਾਲਿਦ ਗੱਲ ਕਹਿ ਰਿਹਾ ਹੈ ਕਿ 23 ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਅਤੇ ਮੁੱਖ ਮੰਤਰੀ ਅਹੁਦੇ ਨੂੰ ਕੋਈ ਖਤਰਾ ਨਹੀਂ ਹੈਗਾ, ਪਰ 23 ਤੋਂ ਬਾਅਦ ਕੈਪਟਨ ਕੌਣ ਆ, ਸਾਡਾ ਸਵਾਲ ਉਹੀ ਬਰਕਰਾਰ ਹੈਗਾ। ਰਾਹੁਲ ਗਾਂਧੀ ਕੈਪਟਨ ਬਣਨਗੇ ਕਿ ਨਹੀਂ ਬਣਨਗੇ, ਨਵਜੋਤ ਸਿੰਘ ਸਿੱਧੂ ਕੈਪਟਨ ਦੇ ਰਾਹ ਵਿੱਚ ਰੋੜੇ ਹੋਰ ਅੜਕਾਉਣਗੇ ਕਿ ਨਹੀਂ ਅੜਕਾਉਣਗੇ, ਕੈਪਟਨ ਅਮਰਿੰਦਰ ਸਿੰਘ ਪਹਿਲਾਂ ਵਾਂਗ ਕੈਪਟਨ ਰਹਿਣਗੇ ਕਿ ਰਹਿਣਗੇ, ਬਹੁਤ ਸਾਰੇ ਸਵਾਲ ਹੈਗੇ ਆ। 23 ਤੋਂ ਬਾਅਦ ਸਾਫ਼ ਹੋ ਜਾਣਗੇ, ਜੋ ਸਾਫ਼ ਹੋ ਜਾਣਗੇ ਫਿਰ ਚਰਚਾ ਕਰਾਂਗੇ। ਬਹੁਤ ਧੰਨਵਾਦ।